ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਹੁਣ ਸਭ ਤੋਂ ਪਹਿਲਾਂ ਆਪਾਂ ਨੂੰ ਇਹ ਸਮਝਣਾ ਪਊਗਾ ਕਿ ਸਰਗੁਣ ਤੇ ਨਿਰਗੁਣ ਦਾ ਮਤਲਬ ਕੀ ਹੈ। ਸਰਗੁਣ ਦਾ ਮਤਲਬ ਹੁੰਦਾ ਹੈ ਜਿਹਦੇ ਵਿੱਚ ਸਾਰੇ ਗੁਣ ਹੋਣ, ਹਰ ਵਿਸਰਤ ਤੇਰੇ ਗੁਣ ਗਲਿਆ। ਜਿਹਦੇ ਗੁਣ ਗਲ ਜਾਣ ਉਹ ਨਿਰਗੁਣ ਹੁੰਦਾ ਹੈ, ਕਿਉਂਕਿ ਮਨ ਜਿਹੜਾ ਹੈਗਾ ਇਹ ਜੋਤ ਸਰੂਪ ਹੈਗਾ। ਮਨ ਦਾ ਇਹ ਗੁਣ ਹੈਗਾ ਕਿ ਕਦੇ ਵੀ ਮਰਦਾ ਨਹੀਂ ਹੈਗਾ, ਹਮੇਸ਼ਾ ਰਹਿੰਦਾ ਹੈ, ਕਿਉਂਕਿ ਜੋਤ ਸਰੂਪ ਹੈ। ਜੋਤ ਵੀ ਸਤ ਸਰੂਪ ਹੈਗੀ, ਹਮੇਸ਼ਾ ਰਹਿੰਦੀ ਹੈ। ਇਸ ਕਰਕੇ ਮਨ ਜਿਹੜਾ ਹੈਗਾ ਮਰਦਾ ਨਹੀਂ, ਇਹਦਾ ਇਹ ਗੁਣ ਹੈਗਾ। ਹੁਣ ਜਿਹੜੇ ਸਰਗੁਣ ਜਿਨ੍ਹਾਂ ਦੇ ਕੋਲ ਪੂਰਨ ਗਿਆਨ ਹੈ, ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਹੈਗੀ ਆ, ਉਹ ਜਿਨ੍ਹਾਂ ਦੇ ਗੁਣ ਗਲ ਗਏ ਹੈ, ਉਹਨਾਂ ਦੇ ਲਈ ਉਹਨਾਂ ਨੇ ਇਹ ਸ੍ਰਿਸ਼ਟੀ ਪੈਦਾ ਕੀਤੀ, ਇਹ ਯੂਨੀਵਰਸ ਪੈਦਾ ਕੀਤਾ ਹੈ ਉਹਨਾਂ ਦੇ ਉਪਚਾਰ ਦੇ ਲਈ, ਉਹਨਾਂ ਦੀ ਜਿਹੜੇ ਗਿਆਨ ਵਿੱਚ ਵਾਧਾ ਕਰਨ ਦੇ ਲਈ। ਇਸ ਤਰ੍ਹਾਂ ਜਿਨ੍ਹਾਂ ਦੇ ਵਿੱਚ ਕਮੀ ਆ ਗਈ ਹੈ, ਹੁਣ ਜਿਹੜਾ ਸਰਗੁਣ ਜਿਹਦੇ ਵਿੱਚ ਸਾਰੇ ਗੁਣ ਹੈਗੇ ਉਹ ਨਿਰੰਕਾਰ ਵੀ ਉਹਨੂੰ ਹੀ ਕਿਹਾ ਗਿਆ ਹੈ। ਪਰ ਜਿਹਦੇ ਵਿੱਚ ਸੱਚ ਵਾਲੇ ਗੁਣ 8 ਜਿਹੜੇ ਗੁਣ ਹੈ ਨਹੀਂ ਰਹਿੰਦੇ, ਉਹ ਫਿਰ ਨਿਰਾਕਾਰ ਹੋ ਜਾਂਦਾ ਹੈ, ਨਿਰੰਕਾਰ ਨਹੀਂ ਰਹਿੰਦਾ ਹੈ। ਕਬੀਰ ਦੀਨ ਗਵਾਇਆ ਦੁਨੀ ਸਿਉ ਦੁਨੀ ਨ ਚਾਲੀ ਸਾਥ ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਕਿਉਂਕਿ ਉਹਦੇ ਅੰਦਰ ਇੱਛਾ ਪੈਦਾ ਹੋ ਗਈ ਆ। ਇੱਛਾ ਪੈਦਾ ਹੋਣ ਕਰਕੇ ਉਹਨੇ ਆਪਣਾ ਧਰਮ ਵਾਲਾ ਜਿਹੜਾ ਹੈਗਾ ਪਾਸਾ ਛੱਡ ਕੇ ਦੁਨੀ ਨਾਲ ਆਪਣਾ ਮਨ ਜਿਹੜਾ ਲਾ ਲਿਆ ਹੈਗਾ, ਅਤੇ ਦੁਨੀ ਜਿਹੜੀ ਉਹ ਨਾਲ ਜਾਣ ਵਾਲੀ ਨਹੀਂ ਹੈਗੀ। ਇਸ ਕਰਕੇ ਉਹਨੇ ਆਪਣੇ ਪਾਏ ਕੁਹਾੜਾ ਮਾਰਿਆ ਆਪਣੇ ਹੱਥ ਨਾਲ। ਹਰੇਕ ਜਿਹੜਾ ਜੀਵ ਹੈ ਜਿਹਦੇ ਅੰਦਰ ਇੱਛਾ ਪੈਦਾ ਹੋ ਜਾਂਦੀ ਹੈਗੀ ਆ, ਉਹਨੂੰ ਫਿਰ ਇੱਥੇ ਉਹਦਾ ਉਪਚਾਰ ਕੀਤਾ ਜਾਂਦਾ ਹੈ। ਇਸ ਤਰ੍ਹਾਂ ਜਿਹੜੇ ਸਰਗੁਣ ਸਰੂਪ ਹੈ, ਜਿਨ੍ਹਾਂ ਕੋਲ ਪੂਰਨ ਗਿਆਨ ਹੈ, ਉਹਨਾਂ ਦੀ ਜਿਹੜੀ ਅਕਾਲ ਸਰੂਪ ਹੈ, ਜੋ ਉਹਨਾਂ ਦੀ ਇੱਛਾ ਸ਼ਕਤੀ ਜਿਹੜੀ ਹੁਕਮ ਹੈ। ਪਰ ਜਿਨ੍ਹਾਂ ਦੇ ਵਿੱਚ ਕਮੀ ਆ ਗਈ, ਜਿਨ੍ਹਾਂ ਅੰਦਰ ਮਾਇਆ ਦੀ ਇੱਛਾ ਪੈਦਾ ਹੋ ਗਈ, ਇੱਛਾ ਦੇ ਕਰਕੇ ਇਹ ਜਿਹੜਾ ਸਾਰਾ ਯੂਨੀਵਰਸ ਬਣਾਇਆ ਗਿਆ ਹੈ ਉਪਚਾਰ ਦੇ ਲਈ। ਇਹ ਹੌਸਪੀਟਲ ਹੈਗਾ, ਇੱਥੇ ਜੇਲ੍ਹ ਕਹਿ ਲਓ, ਖੇਲ ਕਹਿ ਲਓ। ਇਹਦੇ ਵਿੱਚ ਜਿਹੜਾ ਨਿਕਲਣਾ ਹੈਗਾ ਉਹ ਆਪਣੇ ਆਪ ਨੂੰ ਸਮਝ ਕੇ ਨਿਕਲਿਆ ਜਾ ਸਕਦਾ ਹੈ, ਹੋਰ ਕੋਈ ਰਸਤਾ ਨਹੀਂ ਹੈਗਾ। ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਇਸ ਕਰਕੇ ਨਾਨਕ ਜੀ ਕਹਿ ਰਿਹਾ ਕਿ ਹਰੇਕ ਜਿਹੜਾ ਹੈਗਾ ਜੀਵ ਹੈ, ਉਹਨੇ ਆਪਣਾ ਜਿਹੜਾ ਆਪਣੇ ਆਪ ਨੂੰ ਸਮਝਣਾ ਹੈ, ਸਮਝ ਕੇ ਫਿਰ ਉਹ ਨਿਜ ਘਰ ਵਿੱਚ ਵਾਸਾ ਕਰ ਸਕਦਾ ਹੈ। ਇਹ ਯੂਨੀਵਰਸ ਹੈ, ਇਹਦੇ ਵਿੱਚ ਜਿਹੜੀ ਮਾਇਆ ਹੈਗੀ ਹੈ ਇਹ ਵੀ ਡਿਸਟਰੋਏ ਨਹੀਂ ਹੁੰਦੀ, ਸਿਰਫ ਇਹਦਾ ਰੂਪ ਬਦਲਦਾ ਹੈ। ਹੁਣ ਜਿਹੜੀ ਆਤਮਾ ਹੈ ਜਿਹਨੇ ਸਰੀਰ ਧਾਰਨ ਕੀਤਾ ਹੈ, ਉਹ ਵੱਖਰੀਆਂ ਵੱਖਰੀਆਂ ਜੂਨਾਂ ਵਿੱਚ ਭਰਮਦੀ ਹੈਗੀ, ਭਰਮ ਕਰਕੇ। ਪਰ ਜਿੱਦਾਂ ਉਹ ਆਪਣਾ ਗਿਆਨ ਲੈਂਦੀ ਹੈ, ਆਪਣੇ ਆਪ ਨੂੰ ਸਮਝਦੀ ਹੈਗੀ ਹੈ, ਸਮਝ ਕੇ ਫਿਰ ਆਪਣੇ ਨਿਜ ਘਰ ਵਿੱਚ ਚਲੇ ਜਾਂਦੀ ਹੈ। ਜਬ ਚਾਹਤ ਹੈ ਆਤਮਾ ਇੱਕ ਤੇ ਭਇਓ ਅਨੇਕ ਅਨੇਕ ਭਾਂਤ ਪਸਰਤ ਜਗਤ ਬਹੁਰ ਏਕ ਕੋ ਏਕ। ਕਹਿੰਦੇ ਜਦੋਂ ਆਤਮਾ ਦੇ ਅੰਦਰ ਜਿਹੜੀ ਇੱਛਾ ਪੈਦਾ ਹੁੰਦੀ ਹੈ ਅਤੇ ਇੱਕ ਤੋਂ ਅਨੇਕ ਹੋਣ ਦੀ, ਤਾਂ ਇੱਕ ਤੋਂ ਅਨੇਕ ਹੋ ਜਾਂਦੀ ਹੈਗੀ ਆ। ਅਤੇ ਫਿਰ ਅਨੇਕ ਭਾਂਤਾਂ ਵਿੱਚ ਡਿਫਰੈਂਟ ਦੁਨੀਆਂ ਵਿੱਚ ਇਹ ਘੁੰਮਦੀ ਹੈਗੀ ਆ। ਇਹ ਜਗਤ ਵਿੱਚ ਆਪਣੇ ਆਪੇ ਦੀ ਖੋਜ ਕਰਦੀ ਜਦੋਂ, ਤਾਂ ਫਿਰ ਦੁਬਾਰਾ ਫਿਰ ਇੱਕ ਹੋ ਜਾਂਦੀ ਹੈ। ਸੱਚ ਸਰੂਪ ਹੁੰਦੇ ਹੈਗੇ ਆ ਜਿਨ੍ਹਾਂ ਨੂੰ ਸੱਚ ਦਾ ਗਿਆਨ ਹੁੰਦਾ, ਸਾਬਤ ਸੂਰਤ ਦਸਤਾਰ ਸਿਰਾ, ਉਹ ਇੱਕ ਤੋਂ ਅਨੇਕ ਨਹੀਂ ਹੁੰਦੇ, ਉਹ ਇੱਕ ਦੇ ਨਾਲ ਹੀ ਜੁੜੇ ਰਹਿੰਦੇ ਆ। ਉਹਨਾਂ ਦੀ ਜਿਹੜੀ ਹੁਕਮ ਹੈ, ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਹੈ, ਉਹ ਇਹ ਜਿਹੜੇ ਅਨੇਕ ਹੋਏ ਆ, ਜਿਨ੍ਹਾਂ ਦੇ ਅੰਦਰ ਇੱਛਾ ਪੈਦਾ ਹੋਈ ਆ, ਉਹਨਾਂ ਦਾ ਉਪਚਾਰ ਕਰਦੇ ਹਨ। ਜਿਨ੍ਹਾਂ ਦੇ ਅੰਦਰ ਇੱਛਾ ਸ਼ਕਤੀ ਪੈਦਾ ਹੋ ਜਾਂਦੀ ਹੈ, ਇਹ ਫਿਰ ਸੁੰਨ ਸਮਾਧੀ ਵਿੱਚ ਚਲੇ ਜਾਂਦੇ ਹਨ। ਅਤੇ ਸੁੰਨ ਸਮਾਧੀ ਵਿੱਚ ਜਾ ਕੇ ਜਦੋਂ ਕੋਈ ਸੌਂ ਜਾਂਦਾ ਹੈ, ਫਿਰ ਉਹ ਸੁਪਨਾ ਦੇਖਦਾ। ਇਸ ਤਰ੍ਹਾਂ ਇਹ ਫਿਰ ਸੁਪਨਾ ਦੇਖਦੇ, ਉਹ ਸੁਪਨਾ ਜਿਹੜਾ ਹੈਗਾ ਇਹ ਸੰਸਾਰ ਜਿਹੜਾ ਇਹਦੇ ਵਿੱਚ ਇੱਥੇ ਹੈਗੇ ਆ। ਇਸੇ ਕਰਕੇ ਆਪਾਂ ਨੂੰ ਸੁਪਨੇ ਵਿੱਚ, ਜਿਵੇਂ ਆਪਾਂ ਜਿਉਂ ਸੁਪਨੇ ਨਿਸ ਭੁੱਲੀਏ ਜਬ ਲਗ ਨਿਦਰਾ ਹੋਏ ਇਉਂ ਸਰਪਨ ਕਹਿ ਬਸ ਜੀੜਾ ਅੰਤਰ ਹਉਮੈ ਦੋਏ। ਕਹਿੰਦੇ ਜਿਸ ਤਰ੍ਹਾਂ ਸੁਪਨੇ ਦੇ ਵਿੱਚ ਰਾਤ ਨੂੰ ਆਪਾਂ ਸੌਣ ਤੋਂ ਬਾਅਦ ਜਦੋਂ ਸੁਪਨਾ ਆਉਂਦਾ ਹੈ, ਆਪਾਂ ਭੁੱਲ ਜਾਂਦੇ ਹਨ। ਜਿੰਨਾ ਚਿਰ ਉਹ ਸੁੱਤੇ ਪਏ ਆ, ਨਿਦਰਾ ਵਿੱਚ ਹੁੰਦੇ ਆਪਾਂ, ਅਤੇ ਆਪਾਂ ਨੂੰ ਸੁਪਨਾ ਸੱਚ ਲੱਗਦਾ ਹੈਗਾ। ਅਤੇ ਇਸੇ ਤਰ੍ਹਾਂ ਇਹ ਸੰਸਾਰ ਵਿੱਚ ਹੁਣ ਆਪਾਂ ਸੁਪਨੇ ਵਿੱਚ ਹੈਗੇ ਆ। ਪਰ ਇਉਂ ਸਰਪਨ ਕੇ ਬਸ ਜੀੜਾ ਦੁਰਮਤ ਵਾਧਾ ਸਰਪ ਨਹੀਂ ਖਾਧਾ, ਕਿਉਂਕਿ ਇੱਥੇ ਦੁਰਮਤ ਦਾ ਇਹਨੇ ਗਿਆਨ ਲੈ ਲਿਆ ਹੈਗਾ। ਅਤੇ ਇਸ ਕਰਕੇ ਸਰਪਣੀ ਦੇ ਵਸ ਵਿੱਚ, ਮਾਇਆ ਦੇ ਵਸ ਵਿੱਚ ਹੈਗੀ ਆ।
ਤੇ ਇਹਦਾ ਜਿਹੜਾ ਮੂਲ ਹੈਗਾ ਉਹ ਭਰਮ ਵਿੱਚ ਹੋਣ ਕਰਕੇ ਅੰਤਰ ਹਉਮੈ ਦੇ ਉਹਦੇ ਅੰਦਰ ਹਉਮੈ ਹੈਗੀ ਆ, ਦੂਜਾ ਭਾਵ ਹੈਗਾ, ਦੂਜਾ ਭਾਵ ਮਾਇਆ ਦਾ ਹੈਗਾ। ਤੇ ਇਸ ਕਰਕੇ ਇੱਥੇ ਜਿਹੜਾ ਹੈਗਾ ਇਹਨੂੰ ਸੁਪਨਾ ਸੱਚ ਲੱਗਦਾ ਹੈਗਾ। ਇਸ ਤਰ੍ਹਾਂ ਸਾਰੇ ਇੱਥੇ ਫਸੇ ਹੋਏ ਹੈਗੇ ਆ। ਹੁਣ ਨਿਰਗੁਣ ਦੇ ਲਈ ਇੱਕ ਹੋਰ ਵਚਨ ਵੀ ਆਉਂਦਾ ਹੈ, ਸਾਖਤ ਨਿਰਗੁਣ ਆਰਿਆ ਆਪਣਾ ਮੂਲ ਪਛਾਣ, ਰਕਤ ਬਿੰਦ ਕਾ ਇਹ ਤਨੋ ਅਗਨੀ ਪਾਸ ਪ੍ਰਾਣ। ਜਿਹੜਾ ਇਹ ਮਨ ਹੈਗਾ ਜਾਂ ਜੀਵ ਜਿਹੜੇ ਗੁਣ ਗਲ ਗਏ ਹੈਗੇ ਆ, ਉਹ ਫਿਰ ਉਹਦੇ ਵਿੱਚ ਗੁਣ ਨਹੀਂ ਰਹਿੰਦੇ, ਉਹ ਨਿਰਗੁਣੀ ਆਰਾ ਬਣ ਜਾਂਦਾ ਹੈਗਾ। ਕਿਉਂਕਿ ਉਹਨੇ ਵੈਸੇ ਤਾਂ ਜੀਵ ਸਤ ਸਰੂਪ ਹੈ, ਪਰ ਉਹਦਾ ਜਿਹੜਾ ਧਿਆਨ ਹੈਗਾ ਮਾਇਆ ਵਿੱਚ ਹੋਣ ਕਰਕੇ ਆਪਣੇ ਆਪ ਨੂੰ ਸਰੀਰ ਸਮਝਦਾ ਹੈ। ਸਰੀਰ ਸਮਝਣ ਦੇ ਕਾਰਨ ਉਹਨੂੰ ਜਨਮ ਮਰਨ ਦਾ ਡਰ ਲੱਗਿਆ ਰਹਿੰਦਾ ਹੈਗਾ। ਉਹਨੂੰ ਕਿਹਾ ਗਿਆ ਕਿ ਤੂੰ ਆਪਣੇ ਮੂਲ ਨੂੰ ਪਛਾਣ, ਆਪਣੇ ਸਰੂਪ ਦੀ ਪਛਾਣ ਕਰ। ਅਤੇ ਜੇ ਸਰੂਪ ਦੀ ਪਛਾਣ ਕਰ ਲਵੇ ਤਾਂ ਇਹ ਫਿਰ ਇਹਦਾ ਨਿਜ ਘਰ ਵਿੱਚ ਵਾਸਾ ਹੋ ਸਕਦਾ ਹੈ। ਇਸ ਤਰ੍ਹਾਂ ਜਿਹੜਾ ਹੈਗਾ ਨਾਨਕ ਜੀ ਇੱਥੇ ਇਹ ਸਮਝਾ ਰਿਹਾ ਹੈ ਕਿ ਜਿਹੜਾ ਇੱਕ ਤੋਂ ਹੀ ਏਕਸ ਤੇ ਸਭ ਦੂਜਾ ਹੁਆ, ਏਕੋ ਵਰਤੇ ਅਵਰ ਨ ਬੀਆ। ਦੂਜੇ ਤੇ ਜੇ ਏਕੋ ਜਾਣੇ, ਗੁਰ ਕੇ ਸ਼ਬਦੀ ਹਰ ਦਰ ਨਿਸ਼ਾਨੇ। ਸਤਿਗੁਰ ਭੇਟੇ ਤਾਂ ਏਕੋ ਪਾਏ, ਵਿੱਚੋਂ ਦੂਜਾ ਠਾਕ ਰਹਾਏ। ਇੱਕ ਜਿਹੜਾ ਹੈਗਾ ਉਹਦੇ ਅੰਦਰ ਇੱਛਾ ਪੈਦਾ ਹੁੰਦੀ ਹੈ ਅਤੇ ਉਹ ਦੋ ਬਣ ਜਾਂਦੇ ਹਨ, ਪਰ ਫਿਰ ਵੀ ਜਿਹੜਾ ਉਹਦੇ ਅੰਦਰ ਮੂਲ ਹੈ ਉਹਦਾ ਸਿਰਫ ਧਿਆਨ ਹੀ ਡਾਇਵਰਟ ਹੋਇਆ ਹੈਗਾ, ਧਿਆਨ ਹੀ ਮਾਇਆ ਵਿੱਚ ਵੀ ਗਿਆ ਹੈ। ਪਰ ਫਿਰ ਵੀ ਉਹ ਪਿੱਛੇ ਹੁਕਮ ਅੱਧਾ ਹਿੱਸਾ ਜਿਹੜਾ ਹੈਗਾ, ਜਿਹੜਾ ਚਿੱਤ ਹੈਗਾ ਉਹ ਹੁਕਮੀ ਬਣਦਾ ਹੈਗਾ। ਅਤੇ ਇਸ ਕਰਕੇ ਉਹਦੀ ਇੱਛਾ ਦੁਆਰਾ ਇਹ ਬਾਹਰ ਜੋ ਵੀ ਕੁਛ ਕਰਦਾ ਹੈ ਉਹ ਹੁਕਮ ਅਨੁਸਾਰ ਹੀ ਕਰਦਾ ਹੈਗਾ। ਇਸ ਕਰਕੇ ਦੂਜੇ ਤੇ ਜੇ ਇੱਕ ਹੋ ਜਾਣੇ। ਹੁਣ ਜਿਹੜਾ ਦੂਜਾ ਇਹ ਹੈਗਾ, ਜਿਹੜੀ ਅਗਿਆਨਤਾ ਹੈਗੀ ਆ, ਮਨ ਹੈਗਾ, ਮਨ ਦੇ ਵਿੱਚ ਮਾਇਆ ਦੀਆਂ ਇੱਛਾਵਾਂ ਹੈਗੀਆਂ ਹਨ। ਹੁਣ ਜੇ ਇਹਦੇ ਵਿੱਚੋਂ ਇੱਕ ਨੂੰ ਜਾਣ ਲਵੇ ਅਤੇ ਫਿਰ ਗੁਰਬਾਣੀ ਦੇ ਉਪਦੇਸ਼ ਦੁਆਰਾ ਇਹ ਫਿਰ ਦੁਬਾਰਾ ਆਪਣੇ ਆਪ ਨੂੰ ਸਮਝ ਕੇ ਆਪਣੇ ਨਿੱਜ ਘਰ ਵਿੱਚ ਵਾਸਾ ਕਰ ਲੈਂਦਾ ਹੈਗਾ। ਸਤਿਗੁਰ ਭੇਟੇ ਤਾਂ ਇੱਕੋ ਪਾਏ। ਹੁਣ ਜਦੋਂ ਸੱਚ ਦਾ ਗਿਆਨ ਮਿਲਦਾ ਹੈਗਾ, ਸੱਚ ਦੇ ਗਿਆਨ ਨਾਲ ਭੇਟ ਹੁੰਦੀ ਹੈ, ਭਾਵ ਆਪਣੇ ਮੂਲ ਦੇ ਨਾਲ ਮੂਲ ਵਿੱਚ ਸਮਾਉਂਦਾ ਹੈ ਜਾਂ ਮੂਲ ਦੇ ਨਾਲ ਸ਼ਬਦ ਵਿਚਾਰ ਕਰਦਾ ਹੈਗਾ। ਇਸ ਤਰ੍ਹਾਂ ਜਦੋਂ ਸੱਚ ਦੇ ਗਿਆਨ ਨਾਲ ਭੇਟ ਦਾ ਮਤਲਬ ਹੈਗਾ, ਜੇ ਸੱਚ ਦੇ ਗਿਆਨ ਦੀ ਵਿਚਾਰ ਕਰਦੇ ਹਾਂ ਉਹਦੇ ਵਿੱਚੋਂ ਆਪਾਂ ਨੂੰ ਗਿਆਨ ਮਿਲਦਾ ਹੈ, ਤਾਂ ਭੇਟਿਆ ਹੈਗਾ ਆਪਾਂ ਸੱਚ ਦੇ ਨਾਲ। ਤਾਂ ਸੱਚ ਦੇ ਨਾਲ ਆਪਣਾ ਜੇ ਸੁਭਾਅ ਚੇਂਜ ਕਰਕੇ ਝੂਠ ਨੂੰ ਛੱਡ ਕੇ ਸੱਚ ਦੇ ਨਾਲ ਮਿਲ ਗਏ ਹੈ, ਸੱਚ ਵਾਲਾ ਸੁਭਾਅ ਬਣਾਇਆ ਹੈ, ਤਾਂ ਭੇਟਿਆ ਹੈ। ਅਤੇ ਵਿੱਚੋਂ ਦੂਜਾ ਠਾਕਰਾ, ਫਿਰ ਵਿੱਚੋਂ ਜਿਹੜਾ ਦੂਜਾ ਧਿਆਨ ਹੈਗਾ, ਜਿਹੜਾ ਮਾਇਆ ਦੀਆਂ ਇੱਛਾਵਾਂ ਹੈਗੀਆਂ ਉਹਨਾਂ ਨੂੰ ਛੱਡਦਾ ਹੈ ਅਤੇ ਆਪਣੇ ਨਿੱਜ ਘਰ ਵਿੱਚ ਵਾਸਾ ਕਰਦਾ ਹੈ। ਇਸ ਤਰ੍ਹਾਂ ਜਿਹੜਾ ਹੈਗਾ, ਜਿਹੜਾ ਦੂਜਾ ਹੈਗਾ ਜਦੋਂ ਨਿਰਗੁਣ ਹੋ ਗਿਆ, ਉਦੋਂ ਇਹਦੇ ਅੰਦਰ ਮਾਇਆ ਦੀਆਂ ਇੱਛਾਵਾਂ ਪੈਦਾ ਹੋ ਗਈਆਂ ਅਤੇ ਮਾਇਆ ਦੀਆਂ ਇੱਛਾਵਾਂ ਦੇ ਕਰਕੇ ਇਹ ਅਗਿਆਨ ਲਾਏ ਸਵਾਲਿਆ, ਗੁਰ ਗਿਆਨੈ ਲਾਏ ਜਗਾਵੇ ਗੋ। ਨਾਨਕ ਭਾਣੇ ਆਪਣੇ ਜਿਉਂ ਭਾਵੈ ਤਿਵੇਂ ਚਲਾਵੇ ਗੋ। ਹੁਣ ਇੱਥੇ ਵੀ ਕਿਹਾ ਗਿਆ ਕਿ ਅਗਿਆਨ, ਜਦੋਂ ਇਹ ਅੰਦਰ ਮਾਇਆ ਦੀਆਂ ਇੱਛਾ ਪੈਦਾ ਹੁੰਦੀਆਂ ਤਾਂ ਇਹਨੂੰ ਅਗਿਆਨ ਲੱਗ ਜਾਂਦਾ, ਇਸ ਕਰਕੇ ਇਹਨੂੰ ਸਵਾਇਆ ਜਾਂਦਾ ਹੈਗਾ। ਜਦੋਂ ਮਾਂ ਦੇ ਘਰ ਵਿੱਚ ਆਪਣਾ ਵਾਸਾ ਹੁੰਦਾ ਹੈ ਜਾਂ ਜਨਮ ਧਾਰਨ ਲਈ ਇਹ ਪ੍ਰਵੇਸ਼ ਕਰਦਾ ਹੈ ਅਤੇ ਇਹਨੂੰ ਆਪਾਂ ਨੂੰ ਕੋਈ ਗਿਆਨ ਨਹੀਂ ਹੈ। ਇਹਦਾ ਮਤਲਬ ਜਦੋਂ ਆਪਾਂ ਮਾਂ ਦੇ ਗਰਭ ਵਿੱਚ ਪਾਏ ਗਏ ਹਾਂ ਤਾਂ ਆਪਾਂ ਸੁੱਤੇ ਪਏ ਸੀ। ਗੁਰ ਗਿਆਨੇ ਲਾਏ ਜਗਾਵੇ ਗੋ। ਗਿਆਨ ਨੂੰ ਲੈ ਲਈਏ ਤਾਂ ਇੱਥੋਂ ਜਾਗ ਸਕਦੇ ਹਾਂ, ਨਹੀਂ ਤਾਂ ਅੱਗੇ ਵੀ ਸੁੱਤੇ ਆਏ ਸੀਗੇ ਅਤੇ ਹੁਣ ਵੀ ਸੁੱਤੇ ਹੀ ਚਲੇ ਜਾਵਾਂਗੇ। ਨਾਨਕ ਭਾਣੇ ਆਪਣੇ ਜਿਉਂ ਭਾਵ ਹੈ ਤਿਵੇਂ ਚਲਾਵੇ ਗੋ। ਨਾਨਕ ਜੀ ਕਹਿੰਦੇ ਹਨ ਕਿ ਜਿੱਦਾਂ ਦਾ ਕਿਸੇ ਦਾ ਭਾਣਾ ਹੁੰਦਾ ਹੈ, ਜੇ ਜੀਵ ਚਾਹੁੰਦਾ ਹੈ ਕਿ ਮੈਂ ਇੱਥੇ ਰਹਿਣਾ ਤਾਂ ਉਹ ਹੁਕਮ ਉਹਨੂੰ ਉਹਦੇ ਅਨੁਸਾਰ ਇੱਥੇ ਰੱਖਦਾ ਹੈ। ਅਤੇ ਜਦੋਂ ਇਹਨੂੰ ਹੁਕਮ ਚੰਗਾ ਲੱਗੇ ਕਿ ਮੈਂ ਆਪਣੇ ਨਿੱਜ ਘਰ ਜਾਣਾ ਹੈਗਾ ਤਾਂ ਇਹ ਵਾਪਸ ਜਾ ਸਕਦਾ ਹੈ। ਕਿਉਂਕਿ ਆਸਣ ਲੋਏ ਲੋਏ ਭੰਡਾਰ, ਜੋ ਕੁਛ ਪਾਇਆ ਸੋ ਏਕਾ ਵਾਰ। ਪਰਮੇਸ਼ਰ ਦਾ ਇਹ ਸਾਰੀ ਸ੍ਰਿਸ਼ਟੀ ਹੈ, ਸਾਰਾ ਕੁਛ ਉਹਦਾ ਹੀ ਹੈਗਾ, ਉਹਦੇ ਅੰਡਰ ਹੀ ਹੈਗਾ ਅਤੇ ਇੱਥੇ ਸਾਰਾ ਕੁਛ ਪਾਇਆ ਹੈਗਾ। ਅਤੇ ਇਹਦੇ ਦੋਨੇ ਘਰ, ਲੋਕ ਅਤੇ ਪਰਲੋਕ, ਉਹਦੇ ਹੀ ਘਰ ਹੈਗੇ। ਜੇ ਕਿਸੇ ਨੇ ਲੋਕ 'ਚ ਰਹਿਣਾ ਚੰਗਾ ਲੱਗਦਾ ਹੈ ਤਾਂ ਉਹ ਇੱਥੇ ਰਹੀ ਜਾਂਦਾ ਹੈਗਾ, ਅਤੇ ਜਿਹੜਾ ਪਰਲੋਕ ਜਾਣਾ ਚਾਹੁੰਦਾ ਹੈਗਾ ਤਾਂ ਉੱਧਰ ਚਲਾ ਜਾਂਦਾ ਹੈ। ਇਸ ਕਰਕੇ ਇੱਥੇ ਕੁਛ ਘਟਦਾ ਵਾਧਾ ਨਹੀਂ ਹੈਗਾ ਅਤੇ ਇਹ ਜਿਹੜਾ ਸਿਸਟਮ ਇੱਦਾਂ ਹੀ ਚੱਲਦਾ ਰਹਿੰਦਾ ਹੈਗਾ। ਅਸ਼ਟਪਦੀ। ਜਬ ਆਕਾਰ ਏ ਕਛ ਨਾ ਦ੍ਰਿਸ਼ਟੇਤਾ, ਪਾਪ ਪੁੰਨ ਤਬ ਕਹਿਤੇ ਹੋਤਾ। ਜਬ ਧਾਰੀ ਆਪਨ ਸੁਨ ਸਮਾਦ, ਤਬ ਬੈਰ ਵਿਰੋਧ ਕਿਸ ਸੰਗ ਕਮਾਤ। ਹੁਣ ਇਸ ਅਸ਼ਟਪਦੀ ਵਿੱਚ ਸਤਿਗੁਰ ਜੀ ਉਪਦੇਸ਼ ਕਰਦੇ ਹਨ, ਕਿਉਂਕਿ ਜਿਹੜਾ ਇਹ ਕੁਐਸਚਨ ਸਮਝਣਾ ਪਵੇਗਾ ਇਹ ਗੱਲ ਕਿਉਂ ਆਈ ਹੈਗੀ ਹੈ। ਕਿਉਂਕਿ ਜਿਹੜਾ ਹਿੰਦੂ ਮਤ ਹੈ ਜਾਂ ਸਨਾਤਨ ਮਤ ਹੈ ਜਾਂ ਹੋਰ ਧਰਮ ਹੈਗੇ, ਉਹ ਪਾਪ ਪੁੰਨ ਨੂੰ ਮੰਨਦੇ ਹੈਗੇ। ਅਤੇ ਜੇ ਪਾਪ ਪੁੰਨ ਨੂੰ ਮੰਨਦੇ ਆ ਤਾਂ ਫਿਰ ਸਤਿਗੁਰ ਜੀ ਇਹ ਜਦੋਂ ਸ੍ਰਿਸ਼ਟੀ ਨਹੀਂ ਸੀਗੀ
ਉਦੋਂ ਦੀ ਗੱਲ ਦੱਸ ਰਹੇ ਹਨ। ਇਹਦੀ ਜਿਹੜੀ ਅਵਸਥਾ ਇਸ ਰੂਪ ਵਿੱਚ ਸੀ ਤਾਂ ਇਹਦਾ ਇਹ ਪਾਪ ਪੁੰਨ ਕਦੋਂ ਕਰਿਆ ਹੈਗਾ। ਅਤੇ ਪਾਪ ਪੁੰਨ ਤਾਂ ਸਿਰਫ ਇਹ ਸਰੀਰ ਨਾਲ ਹੀ ਕਰ ਸਕਦਾ ਹੈ। ਹੁਣ ਜਿਹੜਾ ਸਭ ਤੋਂ ਪਹਿਲਾ ਜਨਮ ਹੋਇਆ ਉਦੋਂ ਤਾਂ ਇਹਦੇ ਕੋਲ ਸਰੀਰ ਨਹੀਂ ਹੈਗਾ, ਅਤੇ ਜੇ ਸਰੀਰ ਨਹੀਂ ਹੈ ਤਾਂ ਇਹਨੇ ਪਾਪ ਪੁੰਨ ਕਿੱਦਾਂ ਕਰ ਦਿੱਤਾ ਹੈਗਾ। ਕਰਮ ਬਦ ਤੁਮ ਜੀਓ ਕਹਿਤ ਹੋ, ਕਰਮ ਹੈ ਕਿਨੀ ਜੀਓ ਦੀਨ ਰਹੇ, ਹਰ ਮੈਂ ਤਨ ਹੈ ਤਨ ਮੈਂ ਹਰ ਹੈ, ਸਰਵ ਨਿਰੰਤਰੀ ਸੋਈ। ਕਹਿੰਦੇ ਤੁਸੀਂ ਕਹਿੰਦੇ ਹੋ ਕਿ ਜਿਹੜਾ ਇਹ ਜੀਵ ਕਰਮਬੱਧ ਹੈਗਾ, ਕਰਮਾਂ ਦੇ ਕਰਕੇ ਇਹ ਇੱਥੇ ਆਉਂਦਾ ਜਾਂਦਾ ਹੈਗਾ। ਫਿਰ ਤੁਸੀਂ ਦੱਸੋ ਕਿ ਜਿਹੜੇ ਕਰਮ ਹੈਗੇ ਇਹਨੂੰ ਕਿਹਨੇ ਦਿੱਤੇ ਹੈਗੇ, ਕਿੱਥੋਂ ਲੱਗੇ ਹੈਗੇ ਇਹਨੂੰ, ਕਿਵੇਂ ਇਹ ਕਰਮਬੱਧ ਹੋ ਗਿਆ। ਕਰਮ ਫਿਲੋਸਫੀ ਵਿੱਚ ਤੁਸੀਂ ਇਹਨੂੰ ਕਿਵੇਂ ਫਸਾਤਾ, ਜਦ ਕਿ ਹਰ ਮੈਂ ਤਨ ਹੈ ਤਨ ਮੈਂ ਹਰ ਹੈ, ਸਰਵ ਨਿਰੰਤਰ ਸੋਈ ਸੱਚ ਸਰੂਪ ਹੈਗਾ ਜਿਹਦੇ ਅੰਦਰ ਇੱਛਾ ਪੈਦਾ ਹੁੰਦੀ ਹੈ, ਅਤੇ ਉਹ ਹਰ ਦੇ ਅੰਦਰ ਇੱਛਾ ਪੈਦਾ ਹੁੰਦੀ ਹੈ, ਅਤੇ ਉਹ ਹਰ ਹੀ ਜਿਹੜਾ ਹੈਗਾ ਉਹ ਫਿਰ ਇਸ ਸ੍ਰਿਸ਼ਟੀ ਵਿੱਚ ਆਉਂਦਾ ਹੈ ਜਿਹਦੇ ਅੰਦਰ ਇੱਛਾ ਪੈਦਾ ਹੁੰਦੀ ਹੈ। ਉਹ ਆਪ ਹੀ ਉਹਦੇ ਵਿੱਚ ਵਰਤਦਾ ਹੈਗਾ, ਅਤੇ ਫਿਰ ਜਦ ਕਿ ਉਹ ਆਪ ਹੀ ਹੈ ਸਾਰਾ ਕੁਛ, ਪਾਪ ਪੁੰਨ ਕਿੱਥੋਂ ਆ ਗਿਆ। ਅਸਲ ਵਿੱਚ ਇੱਥੇ ਜਿਹੜੀ ਪਾਪ ਪੁੰਨ ਦੀ ਵਿਚਾਰਧਾਰਾ ਹੈਗੀ ਆ ਉਹਨੂੰ ਕੱਟਿਆ ਗਿਆ ਹੈਗਾ। ਸਿੱਖਾਂ ਨੂੰ ਅੱਜ ਕੱਲ੍ਹ ਆਪਾਂ ਨੂੰ ਗਿਆਨ ਇਸ ਚੀਜ਼ ਦਾ ਨਹੀਂ ਹੈ ਕਿ ਗੁਰਬਾਣੀ ਕਿਉਂ ਲਿਖੀ ਗਈ, ਇਹਦੇ ਪਿੱਛੇ ਰਾਜ ਕੀ ਹੈਗਾ। ਇਸ ਕਰਕੇ ਇਸ ਅਸ਼ਟਪਦੀ ਵਿੱਚ ਕਹਿ ਰਹੇ ਹਨ ਕਿ ਜਬ ਆਕਾਰ ਇਹ ਕਛੂ ਨਾ ਦ੍ਰਿਸ਼ਟੇਤਾ ਪਾਪ ਪੁੰਨ ਤਬ ਕਹਤੇ ਹੋਤਾ। ਕਹਿੰਦੇ ਕਿ ਜਦੋਂ ਇਹਦਾ ਕੋਈ ਆਕਾਰ ਨਹੀਂ ਸੀ, ਕੁਛ ਵੀ ਨਹੀਂ ਸੀਗਾ, ਅਤੇ ਪਾਪ ਪੁੰਨ ਫਿਰ ਇਹ ਕਿਸ ਤਰ੍ਹਾਂ ਹੋ ਗਿਆ। ਜਬ ਧਾਰੀ ਆਪਨ ਸੁਨ ਸਮਾਧ ਤਬ ਬੈਰ ਵਿਰੋਧ ਕਿਸ ਸੰਗ ਕਮਾਤ। ਜਦੋਂ ਇਹਨੇ ਸੁਨ ਸਮਾਧੀ ਵਿੱਚ ਸੀਗਾ, ਜਦੋਂ ਕੋਈ ਸੁੱਤਾ ਪਿਆ ਹੁੰਦਾ ਹੈਗਾ, ਤੁਸੀਂ ਸੋਚ ਕੇ ਦੇਖੋ ਕਿ ਜਦੋਂ ਕੋਈ ਵਿਅਕਤੀ ਸੁੱਤਾ ਪਿਆ ਹੁੰਦਾ ਹੈ ਕੀ ਉਹ ਕੋਈ ਕੰਮ ਕਰ ਸਕਦਾ ਹੈ? ਨਹੀਂ ਕਰ ਸਕਦਾ ਹੈਗਾ, ਕਿਉਂਕਿ ਜਦੋਂ ਜਾਗੂਗਾ ਫਿਰ ਇਹ ਸਰੀਰ ਦੇ ਨਾਲ ਕੁਛ ਕਰੂਗਾ। ਇਸ ਕਰਕੇ ਤੇ ਇਹ ਕਹਿ ਕੇ ਕਿ ਜਦੋਂ ਇਹ ਜੀਵ ਸਰੀਰ ਧਾਰਨ ਕਰਨ ਤੋਂ ਪਹਿਲਾਂ ਦੀ ਗੱਲ ਹੈਗੀ ਆ, ਸੁੰਨ ਸਮਾਧੀ ਵਿੱਚ ਸੀਗਾ, ਤਬ ਬੈਰ ਵਿਰੋਧ ਕੇ ਸੰਗਮ, ਉਦੋਂ ਇਹ ਸ੍ਰਿਸ਼ਟੀ ਤਾਂ ਸੀਗੀ ਹੀ ਨਹੀਂ ਉਦੋਂ, ਅਤੇ ਫਿਰ ਇਹ ਬੈਰ ਵਿਰੋਧ ਇਹਨੇ ਕਿਹਦੇ ਨਾਲ ਕਮਾ ਲਿਆ ਜਿਹਦੇ ਕਰਕੇ ਇਹ ਕਰਮਬੱਧ ਹੋ ਗਿਆ। ਜਬ ਇਸਕਾ ਵਰਨ ਚਿਹਨ ਨਾ ਜਾਪਤ ਤਬ ਹਰ ਕ ਸੋਗ ਕੋ ਕਿਸੇ ਵਿਆਪਤ। ਜਦੋਂ ਇਹਦਾ ਕੋਈ ਵਰਨ ਜਾਂ ਚਿੰਨ੍ਹ ਕੁਛ ਵੀ ਦਿਖਾਈ ਨਹੀਂ ਦਿੰਦਾ ਸੀ, ਜੋਤ ਸਰੂਪ ਸੀਗਾ, ਮਾਇਆ ਨਹੀਂ ਸੀਗੀ, ਤਬ ਹਰ ਕ ਸੋਗ ਕੋ ਕਿਸੇ ਵਿਆਪਤ। ਫਿਰ ਤੁਸੀਂ ਦੱਸੋ ਕਿ ਇਹ ਜਿਹੜਾ ਹਰਕ ਹੈ, ਸੋਗ ਆ, ਇਹਨੂੰ ਕਿਵੇਂ ਵਿਆਪ ਸਕਦਾ ਉਸ ਸਮੇਂ। ਜਬ ਆਪਨ ਆਪ ਪਾਰ ਬ੍ਰਹਮ ਤਬ ਮੋਹ ਕਹਾ ਕਿਸ ਹੋਵਤ ਭਰਮ। ਹੁਣ ਜਿਹੜੀ ਹੈਗੀ ਆ ਇਸ ਪੰਕਤੀ ਵਿੱਚ ਇਹਨੂੰ ਹੋਰ ਵੀ ਇੱਕ ਅਗਲੀ ਸਟੇਜ 'ਤੇ ਲੈ ਗਏ ਆ। ਸੁੱਤਾ ਪਿਆ ਸੀ, ਇਹਨੂੰ ਕੋਈ ਇਹਨੂੰ ਹੋਸ਼ ਨਹੀਂ ਸੀਗੀ, ਰਾਈਟ। ਉਹ ਅਵਸਥਾ ਵਿੱਚ ਤਾਂ ਇਹ ਇੱਦਾਂ ਦਾ ਕੁਛ ਵੀ ਨਹੀਂ ਕਰ ਸਕਦਾ ਹੈਗਾ। ਪਰ ਜਦੋਂ ਉਸ ਸਮੇਂ ਇਹ ਨਿਰਗੁਣ ਸਰੂਪ ਸੀਗਾ, ਕਿਉਂਕਿ ਕੁਛ ਵੀ ਨਹੀਂ ਕਰ ਰਿਹਾ ਹੈਗਾ, ਸੁੱਤਾ ਪਿਆ ਹੈਗਾ। ਅਤੇ ਕਹਿੰਦੇ ਜਦੋਂ ਸੁੱਤੇ ਪਏ ਤੋਂ ਇਹ ਨਿਰਗੁਣ ਤੋਂ ਸਰਗੁਣ ਹੋ ਗਿਆ। ਸਰਗੁਣ ਦਾ ਮਤਲਬ ਜਾਗਰਤ ਅਵਸਥਾ ਵਿੱਚ ਹੋ ਗਿਆ, ਪਾਰ ਬ੍ਰਹਮ ਰੂਪ। ਜਦ ਆਪਨ ਆਪ ਪਾਰ ਬ੍ਰਹਮ, ਜਿਹੜਾ ਹਰ ਸੀਗਾ ਸੁੱਤਾ ਪਿਆ ਸੀ, ਉਹ ਜਾਗ ਗਿਆ, ਤਾਂ ਉਸ ਟਾਈਮ ਤਾਂ ਉਹ ਪਾਰ ਬ੍ਰਹਮ ਸਰੂਪ ਆ। ਤੁਸੀਂ ਕਹਿੰਦੇ ਹੋਗੇ ਵੀ ਜਦੋਂ ਪਾਰ ਬ੍ਰਹਮ ਸਰੂਪ ਹੁੰਦਾ ਅਤੇ ਪਾਰ ਬ੍ਰਹਮ ਨੂੰ ਤਾਂ ਕੋਈ ਪਾਪ ਪੁੰਨ ਹੈ ਹੀ ਨਹੀਂ ਹੈਗਾ। ਅਤੇ ਤਬ ਮੋਹ ਕਹਾਂ ਕਿਸ ਹੋਤ ਭਰਮ। ਜਦੋਂ ਇਹ ਜਾਗਰਤ ਅਵਸਥਾ ਵਿੱਚ ਹੋ ਗਿਆ ਅਤੇ ਉਦੋਂ ਇਹ ਜਿਹੜਾ ਇਹਨੂੰ ਮੋਹ ਹੁੰਦਾ ਨਹੀਂ ਹੈਗਾ, ਫਿਰ ਇਹਨੂੰ ਭਰਮ ਵੀ ਨਹੀਂ ਹੋ ਸਕਦਾ। ਅਤੇ ਫਿਰ ਇਹ ਕਿਸ ਤਰ੍ਹਾਂ ਤੁਸੀਂ ਇਹ ਜਿਹੜਾ ਇਹਨੂੰ ਇਸ ਚੱਕਰ ਵਿੱਚ ਫਸਾਇਆ ਹੈ ਜੀਵ ਨੂੰ। ਹੁਣ ਇੱਥੇ ਇਹੋ ਹੀ ਹੈ ਕਿ ਜਿਹੜੀ ਫਿਲੋਸਫੀ ਨੂੰ ਆਪਾਂ ਅੱਜ ਕੱਲ੍ਹ ਮੰਨ ਰਹੇ ਸੰਸਾਰ ਵਿੱਚ, ਗੁਰਬਾਣੀ ਬਿਲਕੁਲ ਦੇ ਉਲਟ ਹੈਗੇ। ਇੱਕ ਤੋਂ ਹੀ ਜਿਹਦੇ ਅੰਦਰ ਇੱਛਾ ਪੈਦਾ ਹੁੰਦੀ ਹੈ, ਉਹ ਹੀ ਸਰਗੁਣ ਤੋਂ ਨਿਰਗੁਣ ਸਰੂਪ ਧਾਰਨ ਕਰ। ਸਰਗੁਣ ਨਿਰਗੁਣ ਨਿਰੰਕਾਰ ਸੁੰਨ ਸਮਾਧੀ ਆਪ, ਉਹ ਇੱਕੋ ਹੀ ਹੈ। ਜਿਹੜਾ ਉਹ ਸਰਗੁਣ ਵੀ ਆਪ ਹੀ ਹੈ ਅਤੇ ਨਿਰਗੁਣ ਵੀ ਉਹੀ ਹੈ। ਉਹੀ ਸੁੰਨ ਸਮਾਧੀ ਵਿੱਚ ਚਲਾ ਜਾਂਦਾ ਹੈਗਾ ਅਤੇ ਸੁਪਨਾ ਦੇਖਦਾ, ਸੁਪਨਾ ਕਰਕੇ ਇੱਥੇ ਆ ਜਾਂਦਾ ਹੈਗਾ। ਹੋਰ ਕੋਈ ਨਾ ਪਾਪ ਨਾ ਪੁੰਨ ਹੈ। ਅਤੇ ਇਹ ਇੱਕ ਖੇਲ ਹੀ ਹੈਗਾ। ਆਪਨ ਖੇਲ ਆਪ ਵਰਤੀਜਾ, ਨਾਨਕ ਕਰਨੇ ਹਾਰ ਨਾ ਦੂਜਾ। ਨਾਨਕ ਜੀ ਇੱਥੇ ਕਹਿ ਰਹੇ ਹੈਗੇ ਆ ਕਿ ਜਿਹੜਾ ਇਹ ਖੇਲ ਹੈਗਾ, ਇਹ ਖੇਲ ਦੇ ਵਿੱਚ ਆਪੇ ਫਸਿਆ ਅਤੇ ਆਪੇ ਉਹਦੇ ਵਿੱਚ ਵਰਤਦਾ ਹੈਗਾ, ਅਤੇ ਹੋਰ ਕੋਈ ਦੂਸਰਾ ਨਹੀਂ ਹੈਗਾ। ਇਸ ਕਰਕੇ ਜਿਹੜਾ ਇੱਕ ਤੇ ਸਭ ਦੂਜਾ ਹੋਊਗਾ, ਇੱਕ ਤੋਂ ਹੀ ਸਾਰਿਆਂ ਦੇ ਜਿਹਦੇ ਨਾਲ ਇੱਛਾ ਪੈਦਾ ਹੁੰਦੀ ਉਹ ਇੱਥੇ ਆ ਜਾਂਦਾ ਹੈਗਾ, ਅਤੇ ਇਸ ਸੰਸਾਰ ਵਿੱਚ ਆਪਣਾ ਜੋ ਵੀ ਕਰਦਾ ਹੈਗਾ ਚੰਗਾ ਮਾੜਾ, ਉਹ ਸਿਰਫ ਉਹਦੀ
ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲੋ ਰਾਮ। ਉਹਦੀ ਸਿਰਫ ਸੋਚ ਹੀ ਹੈਗੀ ਹੈ ਕਿ ਮੈਂ ਕਰਦਾ, ਮੈਂ ਉਹ ਕਰਦਾ, ਇਹ ਮੰਨਦਾ ਹੀ ਹੈਗਾ, ਹੋਰ ਇਹਦੇ ਤੋਂ ਬਹੁਤ ਕੁਛ ਵੀ ਨਹੀਂ ਹੁੰਦਾ। ਕਿਉਂਕਿ ਹਰ ਜੀਉ ਭਾਵੈ ਸੋਈ ਜੀਉ ਕਰਨ, ਕਿਉਂਕਿ ਹੁਕਮ ਨੂੰ ਜੋ ਪਾਉਂਦਾ ਹੈਗਾ ਉਹੀ ਇੱਥੇ ਜੀਵ ਕਰਦੇ ਹੈਗੇ। ਕਿਉਂਕਿ ਜਿਹੜਾ ਅਕਾਲ ਹੈਗਾ ਉਹਦੀ ਹੀ ਕਾਲ ਅਕਾਲ ਖਸਮ ਕਾ ਕੀਨਾ, ਇਹ ਪ੍ਰਪੰਚ ਵਧਾਵਨ ਅਕਾਲ ਸਰੂਪ ਹੈ। ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਹੈ, ਜਿਨ੍ਹਾਂ ਦੇ ਅੰਦਰ ਮਾਇਆ ਦੀ ਇੱਛਾ ਪੈਦਾ ਹੋਈ ਹੈ, ਉਹਨਾਂ ਨੂੰ ਹੁਣ ਵੀ ਉਹੀ ਕੰਟਰੋਲ ਕਰ ਰਹੇ ਹੈਗੇ ਆ। ਇੱਥੇ ਕੋਈ ਇੱਦਾਂ ਦੀ ਗੱਲ ਨਹੀਂ ਹੈ ਕਿ ਜੀਵ ਜਿਹੜੇ ਆਪਣੀ ਮਰਜ਼ੀ ਨਾਲ ਇੱਧਰ ਉੱਧਰ ਤੁਰੇ ਫਿਰਦੇ ਹੈਗੇ। ਇਹ ਸਾਰਾ ਪਰਮੇਸ਼ਰ ਦੀ ਖੇਡ ਹੈ, ਕਿਉਂਕਿ ਇਹ ਪ੍ਰਪੰਚ ਹੈਗਾ। ਪ੍ਰਪੰਚ ਕਾਹਦੇ ਲਈ ਕੀਤਾ ਗਿਆ? ਜਿਵੇਂ ਹੁਣ ਤੁਹਾਡਾ ਬੱਚਾ ਵਿਗੜ ਗਿਆ ਜਾਂ ਹੋਰ ਟੀਚਰ ਦੇ ਸਟੂਡੈਂਟ ਵਿਗੜ ਗਿਆ ਹੈ, ਤੇ ਉਹਨਾਂ ਨੂੰ ਸਮਝਾਉਣ ਦੇ ਲਈ ਉਹ ਕੋਈ ਤਰੀਕਾ ਵਰਤੇਗਾ। ਇਸੇ ਤਰ੍ਹਾਂ ਇਹ ਪਰਮੇਸ਼ਰ ਦਾ ਹੈਗਾ, ਇਹ ਖੇਡ ਹੈਗਾ। ਕਹਿੰਦੇ ਬਾਜੀਗਰ ਡੰਕ ਬਜਾਈ ਸਭ ਖਲਕ ਤਮਾਸ਼ੇ ਆਈ, ਬਾਜੀਗਰ ਸਵਾਂਗ ਸਕੇਲਾ ਆਪਣੇ ਰੰਗ ਰਵੇ ਅਕੇਲਾ। ਹੁਣ ਇਹ ਬਾਜੀ ਪਾਈ ਹੈ, ਜਿਵੇਂ ਇੱਕ ਬਾਜੀਗਰ ਹੁੰਦਾ ਪਿੰਡਾਂ ਵਿੱਚ ਤੁਸੀਂ ਦੇਖਿਆ ਹੋਊਗਾ, ਤੇ ਕਈ ਤਰ੍ਹਾਂ ਦੇ ਸਵਾਂਗ ਰਚਾਉਂਦਾ ਹੈ। ਇਸੇ ਤਰ੍ਹਾਂ ਜਿਹੜਾ ਸੱਚ ਹੈਗਾ, ਸੱਚ ਜਿਹਦੇ ਵਿੱਚ ਕਮੀ ਹੈਗੀ ਆ, ਜਿਹੜੀ ਜੋਤ ਵਿੱਚ ਕਮੀ ਹੈਗੀ ਆ, ਪਰਮੇਸ਼ਰ ਦਾ ਇਹ ਖਾੜਾ ਰਚਿਆ ਹੋਇਆ ਹੈ। ਤੇ ਇੱਥੇ ਖੇਲ ਰਹੇ ਹੈਗੇ ਆਪਣੇ ਆਪਣੇ ਹਿਸਾਬ ਨਾਲ। ਕੋਈ ਕਹਿੰਦਾ ਮੈਂ ਇਹ ਕਰ ਲੈਣਾ, ਕੋਈ ਕਹਿੰਦਾ ਮੈਂ ਉਹ ਕਰ ਲੈਣਾ, ਪਰ ਅਖੀਰ ਵਿੱਚ ਦੇਖਣਾ ਪਊਗਾ ਕਿ ਅਖੀਰ ਵਿੱਚ ਕੀ ਹੋਣਾ ਹੈਗਾ। ਜਿਵੇਂ ਕਿ ਭਗਤ ਕਬੀਰ ਜੀ ਦਾ ਬਚਨ ਹੈ, ਕਬੀਰ ਇਹ ਤਨ ਜਾਏਗਾ ਕੌਣੇ ਮਾਰਗ ਲਾਏ, ਜਾਂ ਸੰਗਤ ਕਰ ਸਾਧ ਕੀ ਜਾਂ ਹਰ ਕੇ ਗੁਣ ਗਾਏ। ਕਿ ਜਿਹੜਾ ਇਹ ਸਰੀਰ ਤਾਂ ਜਾਣਾ ਹੈ, ਤੂੰ ਜੋ ਮਰਜ਼ੀ ਕਰ ਲਾ, ਚਾਹੇ ਸੱਚ ਨੂੰ ਸਮਝ ਲਾ, ਸੱਚ ਦੀ ਸੰਗਤ ਵਿੱਚ ਲਾ ਦੇ, ਤੇ ਚਾਹੇ ਝੂਠ ਦੀ ਸੰਗਤ ਵਿੱਚ ਲਾ ਦੇ। ਇਸ ਸਰੀਰ ਨੂੰ ਤੂੰ ਬਚਾ ਨਹੀਂ ਸਕਦਾ ਹੈ। ਇਹ ਤੇਰੇ ਕੋਲ ਹੁਕਮ ਅਨੁਸਾਰ ਤੈਨੂੰ ਮਿਲਿਆ, ਗਿਆਨ ਲੈਣ ਦੇ ਲਈ ਮਿਲਿਆ ਹੈ, ਤੇ ਇਹ ਤੇਰੀ ਮਰਜ਼ੀ ਹੈ, ਤੂੰ ਗਿਆਨ ਲੈ ਲਾ ਜਾਂ ਹੋਰ ਕੰਮਾਂ ਵਿੱਚ ਟਾਈਮ ਵੇਸਟ ਕਰ ਲਾ, ਪਰ ਤੈਨੂੰ ਇਹ ਛੱਡਣਾ ਹੀ ਪੈਣਾ ਹੈ। ਇਸ ਤਰ੍ਹਾਂ ਇਹ ਖੇਲ ਦੇ ਵਿੱਚ ਆਪਾਂ ਸਾਰੇ ਇੱਥੇ ਹੈਗੇ ਹਾਂ। ਜਿਵੇਂ 10 ਪਾਤਸ਼ਾਹ ਦੇ ਬਚਨ ਹੈ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗ ਤਮਾਸ਼ਾ। ਕਿ ਮੈਂ ਪਰਮ ਪੁਰਖ ਦਾ, ਪਰਮੇਸ਼ਰ ਦਾ ਹੁਕਮ ਦਾ ਦਾਸ ਹੈ, ਤੇ ਤਮਾਸ਼ਾ ਦੇਖਣ ਆਇਆ ਹੈਗਾ। ਜਿਹੜਾ ਤਮਾਸ਼ੇ ਦੇਖਦਾ, ਤਮਾਸ਼ੇ ਨੂੰ, ਉਹ ਬਾਹਰ ਬੈਠਾ ਹੁੰਦਾ ਹੈਗਾ। ਜਿਹੜਾ ਤਮਾਸ਼ਾ ਕਰ ਰਿਹਾ ਹੁੰਦਾ, ਉਹ ਤਮਾਸ਼ੇ ਵਿੱਚ ਫਸਿਆ ਹੁੰਦਾ ਹੈਗਾ। ਇਸ ਤਰ੍ਹਾਂ ਆਪਾਂ ਤਮਾਸ਼ਾ ਜੇ ਤਾਂ ਦੇਖ ਰਹੇ ਹਾਂ ਤਾਂ ਬਾਹਰ ਹੈਗੇ, ਪਰ ਜੇ ਤਮਾਸ਼ਾ ਕਰ ਰਹੇ ਹੈਗੇ ਤਾਂ ਫਿਰ ਆਪਾਂ ਤਮਾਸ਼ੇ ਵਿੱਚ ਫਸੇ ਹੋਏ ਹਾਂ। ਜਬ ਹੋਵਤ ਪ੍ਰਭ ਕੇਵਲ ਧਨੀ, ਤਬ ਬੰਦ ਮੁਕਤ ਕੋ ਕਿਸ ਕੋ ਗਨੀ। ਕਹਿੰਦੇ ਜਦੋਂ ਇਹਦੇ ਕੋਲ ਜਿਹੜਾ ਆਪਣਾ ਮੂਲ ਹੈ, ਪ੍ਰਭ ਹੈ, ਕੇਵਲ ਧਨੀ, ਉਹਦੇ ਕੋਲ ਸਾਰੇ ਤਰ੍ਹਾਂ ਦਾ ਗਿਆਨ ਹੈਗਾ, ਬ੍ਰਹਮ ਗਿਆਨ ਹੈ। ਤਬ ਬੰਦ ਮੁਕਤ ਕੋ ਕਿਸ ਕੋ ਗਣੀ। ਤੁਸੀਂ ਹੁਣ ਦੱਸੋ ਕਿ ਉਦੋਂ ਬੰਧਨ ਜਾਂ ਮੁਕਤੀ ਉਹਨੂੰ ਕਿਵੇਂ ਗਿਣਿਆ ਜਾ ਸਕਦਾ ਹੈਗਾ? ਹੁਣ ਜਿਹਦੇ ਕੋਲ ਸਾਰਾ ਗਿਆਨ ਹੈ, ਉਹਨੂੰ ਕਾਹਦਾ ਬੰਧਨ ਹੈਗਾ, ਤੇ ਉਹਨੇ ਮੁਕਤ ਕਿਤੋਂ ਹੋਣਾ ਹੈਗਾ? ਉਹ ਤਾਂ ਪਹਿਲਾਂ ਹੀ ਸਤ ਸਰੂਪ ਹੈਗਾ, ਪਹਿਲਾਂ ਹੀ ਉਹ ਸਾਬਤ ਸੂਰਤ ਹੈਗਾ, ਤੇ ਉਹਨੂੰ ਤਾਂ ਇੱਦਾਂ ਦਾ ਕੋਈ ਹੈ ਹੋ ਹੀ ਨਹੀਂ ਸਕਦਾ ਕਿ ਉਹਨੂੰ ਬੰਧਨ ਹੈ ਜਾਂ ਉਹਨੂੰ ਮੁਕਤ ਹੋਣ ਦਾ ਕੋਈ ਡਰ ਹੋਵੇ। ਜਬ ਏਕੇ ਹਰ ਅਗੰਮ ਅਪਾਰ, ਤਬ ਨਰਕ ਸੁਰਗ ਕਹੋ ਕਵਨ ਅਵਤਾਰ। ਕਹਿੰਦੇ ਜਦੋਂ ਇੱਕੋ ਹੀ, ਉਹ ਜਿਹੜਾ ਇੱਕੋ ਹੀ ਸੀਗਾ, ਇੱਕ ਸਰੂਪ, ਮਤਲਬ ਨਿਰਾਕਾਰ ਸਰੂਪ ਵਿੱਚ ਆਪੇ ਹਰ ਅਗੰਮ ਅਪਾਰ। ਹੁਣ ਜਿਹੜਾ ਆਪਣੇ ਗਿਆਨ ਇੰਦਰੀਆਂ ਦੀ ਪਕੜ ਤੋਂ ਪਰੇ ਹੈਗਾ, ਅਗੰਮ ਅਗਾਧ ਪਾਰ ਬ੍ਰਹਮ ਸੋਏ ਜੋ ਜੋ ਕਹੇ ਸੋ ਮੁਕਤਾ ਹੋਇਆ। ਜਦੋਂ ਅਗੰਮ ਅਪਾਰ ਜਿਹੜਾ ਪਾਰ ਬ੍ਰਹਮ ਸੀਗਾ, ਸਰੂਪ ਸੀਗਾ ਹਰ ਦਾ, ਤਬ ਨਰਕ ਸੁਰਗ ਕਹੋ ਕਵਨ ਅਵਤਾਰ। ਤੁਸੀਂ ਹੁਣ ਦੱਸੋ ਕਿ ਉਦੋਂ ਨਰਕ ਤੇ ਸੁਰਗ ਕੀ ਹੋ ਸਕਦਾ ਹੈਗਾ, ਤੇ ਕੌਣ ਅਵਤਾਰ ਲੈ ਸਕਦਾ ਹੈਗਾ? ਇਹ ਜਿਹੜਾ ਸਾਰਾ ਸਿਸਟਮ ਹੈਗਾ, ਇਹ ਸਾਰਾ ਹੀ ਫੇਕ ਹੈਗਾ। ਜੋ ਵੀ ਫਿਲਾਸਫੀ ਹੈਗੀ ਦੂਸਰੇ ਧਰਮਾਂ ਦੇ ਵਿੱਚ ਚੱਲ ਰਹੀ ਹੈਗੀ ਹੈ, ਇਸ ਪੰਕਤੀ ਦੇ ਅਨੁਸਾਰ, ਕਿ ਜਿਹੜਾ ਨਰਕ ਸੁਰਗ ਹੈਗਾ, ਇਹ ਜਿਹੜਾ ਅਵਤਾਰਾਂ ਦਾ ਸਿਲਸਿਲਾ ਹੈਗਾ, ਇਹ ਸਭ ਬੋਗਸ ਹੈਗਾ। ਜਬ ਨਿਰਗੁਣ ਪ੍ਰਭ ਸਹਿਜ ਸੁਭਾਏ, ਤਬ ਸ਼ਿਵ ਸ਼ਕਤ ਕਹੋ ਕਿਤ ਠਾਏ। ਕਹਿੰਦੇ ਜਿਹੜਾ ਨਿਰਗੁਣ ਸਰੂਪ ਸੀਗਾ, ਜਦੋਂ ਜਾਗਰਤ ਅਵਸਥਾ ਸਹਿਜ ਸੁਭਾਏ, ਪਾਰ ਬ੍ਰਹਮ ਸਰੂਪ ਵਿੱਚ ਆ ਗਿਆ ਸੀ, ਜਾਗਰਤ ਸੀਗਾ, ਪਾਰ ਬ੍ਰਹਮ ਸਰੂਪ ਸੀਗਾ। ਤੁਸੀਂ ਕਹਿੰਦੇ ਹੋ ਨਾ ਕਿ ਜਿਹੜਾ ਇਹ ਸੰਸਾਰ, ਜਿਹੜਾ ਸ੍ਰਿਸ਼ਟੀ ਦੀ ਰਚਨਾ ਸ਼ਿਵ ਤੇ ਪਾਰਵਤੀ ਨੇ ਕੀਤੀ, ਸ਼ਿਵ ਸ਼ਕਤੀ ਨੇ ਕੀਤੀ ਹੈਗੀ ਆ, ਤੇ ਉਦੋਂ ਦੱਸੋ ਕਿੱਥੇ ਸੀਗੇ? ਕਿਉਂਕਿ ਉਹ ਮੰਨਦੇ ਹੈਗੇ ਕਿ ਜਿਹੜਾ ਪਾਰ ਬ੍ਰਹਮ ਹੈਗਾ ਉਹ ਅੱਖਾਂ ਦਾ ਦੇਖਣ ਵਾਲੀ ਸ਼ਕਤੀ ਨਹੀਂ ਕਿ ਕੁਛ ਲੱਗਦਾ ਨਹੀਂ ਹੈਗਾ, ਅਨੰਤ ਹੈ। ਤਾਂ ਫਿਰ ਇਹ ਜਿਹੜੀਆਂ ਸਟੋਰੀਆਂ ਬਣਾਈਆਂ ਹੈਗੀਆਂ, ਇਹ ਕਿੱਥੋਂ ਬਣਾਈਆਂ ਹੈਗੀਆਂ? ਜਬ ਆਪੇ ਆਪ ਆਪਣੀ ਜੋਤ ਧਰੈ, ਤਬ ਕਵਨ ਨਿਡਰ ਕਵਨ ਕਤ ਡਰੇ। ਕਹਿੰਦੇ ਜਦੋਂ ਇਹ ਜਿਹੜਾ ਜੀਵ ਹੈ, ਆਪਣੇ ਅੰਦਰ ਆਪਣੀ ਜੋਤ ਆਪੇ ਧਰੀ ਹੁੰਦੀ, ਭਾਵੇਂ ਸੱਚ ਸਰੂਪ ਹੁੰਦਾ, ਆਪਣੇ ਆਪੇ ਵਿੱਚ ਇਹਦਾ ਧਿਆਨ ਹੁੰਦਾ, ਧਿਆਨ ਦਾ ਅੰਤਰਮੁਖੀ ਧਿਆਨ ਹੁੰਦਾ ਹੈ, ਤੇ ਉਦੋਂ ਇਹ ਕਿਸੇ ਤੋਂ ਡਰ ਸਕਦਾ ਹੈਗਾ? ਉਦੋਂ ਤਾਂ ਨਿਡਰ ਹੁੰਦਾ ਹੈਗਾ। ਜਾਂ ਇਹਨੂੰ ਡਰ ਤੇ ਨਿਡਰ ਕਿਵੇਂ ਹੋ ਸਕਦਾ? ਇਹਨੂੰ ਕਿਵੇਂ ਡਰ ਲੱਗ ਸਕਦਾ ਹੈਗਾ?
ਆਪਨ ਚਲਤ ਆਪ ਕਰਨੇ ਹਾਰ, ਨਾਨਕ ਠਾਕਰ ਅਗਮ ਅਪਾਰ। ਹੁਣ ਇੱਥੇ ਨਾਨਕ ਜੀ ਇਹ ਕਹਿੰਦੇ ਆ ਕਿ ਜਿਹੜਾ ਠਾਕਰ ਹੈ ਉਹ ਅਗਮ ਅਪਾਰ ਹੈਗਾ, ਮਨੁੱਖੀ ਬੁੱਧੀ ਤੋਂ ਪਰੇ ਦੀ ਗੱਲ ਹੈ। ਜਿਹੜੀ ਆਤਮਾ ਵੀ ਹੈਗੀ ਆਪਣੀ, ਆਪਾਂ ਨੂੰ ਉਹਦੇ ਬਾਰੇ ਜਾਣਕਾਰੀ ਨਹੀਂ ਹੈਗੀ, ਆਪਾਂ ਆਪਣੇ ਆਪ ਨੂੰ ਸਰੀਰ ਸਮਝਦੇ ਹੈਗੇ। ਇਸ ਕਰਕੇ ਜਿਹੜਾ ਆਪਣਾ ਮੂਲ ਹੈ ਉਹ ਅਗਮ ਅਪਾਰ ਹੈਗਾ। ਆਪਣੇ ਚਲਤ ਆਪ ਕਰਨੇ ਹਾਰ, ਉਹਦੇ ਜਿਹੜੇ ਚਲਤ ਹੈਗੇ ਉਹ ਆਪੇ ਹੀ ਕਰਨ ਵਾਲਾ ਹੈਗਾ। ਕਿਉਂਕਿ ਇਸ ਚੀਜ਼ ਦੀ ਸਮਝ ਆਪਾਂ ਨੂੰ ਤਾਂ ਹੀ ਆਊਗੀ ਜੇ ਆਪਾਂ ਆਪਣੇ ਆਪੇ ਦੀ ਖੋਜ ਕਰਾਂਗੇ। ਕਹੋ ਨਾਨਕ ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ ਕਾਈ। ਹੁਣ ਇਹ ਭਰਮ ਦੀ ਇਕਾਈ ਕੀ ਹੈ? ਆਪਾਂ ਨੂੰ ਇਹ ਸੰਸਾਰ ਸੱਚ ਲੱਗਦਾ ਹੈ, ਜਦ ਕਿ ਇਹ ਸੁਪਨਾ ਹੈਗਾ। ਸੁੰਨ ਸਮਾਧੀ ਵਿੱਚ ਜਾ ਕੇ ਜਿਹੜਾ ਜੀਵ ਹੈਗਾ ਨਿਰਗੁਣ ਹੈਗਾ, ਇਹ ਸੁੰਨ ਸਮਾਧੀ ਵਿੱਚ ਗਿਆ ਹੈਗਾ ਤੇ ਉੱਥੇ ਸੁੱਤਾ ਪਿਆ ਸੁਪਨਾ ਦੇਖਦਾ ਹੈਗਾ ਤੇ ਸੁਪਨੇ ਦੇ ਵਿੱਚ ਇੱਥੇ ਇਹ ਸਾਰੇ ਖੇਲ ਕਰ ਰਿਹਾ ਹੈਗਾ। ਪਰ ਜੇ ਆਪਣੇ ਆਪੇ ਦੀ ਇਹ ਖੋਜ ਕਰੇਗਾ ਤੇ ਨਿਰਗੁਣ ਤੋਂ ਸਰਗੁਣ ਭਾਵ ਸਹਿਜ ਸਮਾਧ ਵਿੱਚ ਆ ਸਕਦਾ ਹੈ। ਸਹਿਜ ਸਮਾਧ ਅਪਾਦ ਰਹਿਤ ਵੱਡੇ ਭਾਗ ਫੁਨ ਲਾਗੀ। ਹੁਣ ਇਹ ਜਿਹੜੀ ਸਹਿਜ ਸਮਾਧ ਹੈਗੀ ਹੈ, ਇਹ ਜਿਹੜੀ ਲੱਗ ਜਾਂਦੀ ਹੈ, ਬੜੇ ਭਾਗ ਉਹਦੇ ਵੱਡੇ ਭਾਗ ਹੋ ਜਾਂਦੇ ਹਨ ਤੇ ਉਹਦੇ ਵਿੱਚ ਆਦੀ ਵਿਆਦੀ ਉਪਾਦੀ ਕੁਛ ਨਹੀਂ ਹੁੰਦਾ, ਨਾ ਉਹਦੇ 'ਚ ਪਾਪ ਪੁੰਨ ਕੁਛ ਨਹੀਂ ਉਹਨੂੰ ਹੈਗਾ। ਜਿਹਦੀ ਸਹਿਜ ਸਮਾਧ ਲੱਗ ਜਾਂਦੀ, ਜਿਹੜਾ ਜਾਗਰਤ ਅਵਸਥਾ ਵਿੱਚ ਆ ਜਾਂਦਾ ਹੈਗਾ, ਜਿਹੜਾ ਜਾਗ ਜਾਂਦਾ ਹੈਗਾ, ਸੱਚ ਦਾ ਗਿਆਨ ਲੈ ਕੇ ਜਾਗਰਤ ਅਵਸਥਾ ਕਰਨੀ ਹੈ, ਸਹਿਜ ਸਮਾਧ ਵਿੱਚ ਜਾਣਾ ਹੈ। ਸੁੰਨ ਸਮਾਧੀ ਤੋਂ ਵੀ ਗਾਂਹ ਚੱਲ ਗਏ, ਸੁੰਨ ਸਮਾਧੀ ਤੋਂ ਬਾਅਦ ਸੁਪਨਾ ਦੇਖ ਰਹੇ ਹੈਗੇ। ਸੁੰਨ ਸਮਾਧੀ ਵਿੱਚ ਵੀ ਅਜੇ ਇੱਕ ਹੈਗਾ, ਪਰ ਜਦੋਂ ਸੁਪਨਾ ਸ਼ੁਰੂ ਹੋ ਗਿਆ ਉਦੋਂ ਦੋ ਹੋ ਗਏ। ਅਬਨਾਸੀ ਸੁਖ ਆਪਨਾਸਨ ਤੈ ਜਨਮ ਮਰਨ ਕਹੋ ਕਹਾਂ ਬਨਾਸਨ। ਹੁਣ ਜਿਹੜਾ ਅਬਨਾਸੀ ਹੈ ਉਹ ਤਾਂ ਆਪਣੇ ਆਸਣ ਤੇ ਸੁਖੀ ਹੁੰਦਾ ਹੈਗਾ, ਤੇ ਜੇ ਉਹ ਅਬਨਾਸੀ ਹੈਗਾ ਤੇ ਜਨਮ ਮਰਨ ਉਹਨੂੰ ਕਿਵੇਂ ਵਿਨਾਸ਼ ਸਕਦਾ ਹੈਗਾ? ਜਿਹੜਾ ਆਪਣੇ ਆਸਣ ਤੇ ਆਪਣੇ ਅੰਦਰ ਜੋਤ ਧਰੀ ਹੋ ਗਈ ਆ, ਆਪਣੇ ਸੁੱਖ ਆਸਣ ਤੇ ਹੈਗਾ। ਸੁਣ ਸੁੱਖ ਆਸਣ ਜਿਹੜਾ ਆਪਾਂ ਸ਼ਬਦ ਵਰਤਦੇ ਹਾਂ, ਅਸਲ ਵਿੱਚ ਸੁੱਖ ਆਸਣ ਦਾ ਮਤਲਬ ਹੁੰਦਾ ਜਦੋਂ ਕੋਈ ਕਿਸੇ ਨੂੰ ਸੱਚ ਦਾ ਗਿਆਨ ਹੋ ਜਾਂਦਾ ਹੈ ਤੇ ਉਹ ਆਪਣੇ ਅੰਦਰ ਜੁੜ ਜਾਂਦਾ ਹੈ। ਜੋਤੀ ਜੋਤ ਰਲੀ ਸੰਪੂਰਨ ਥਿਆ ਰਾਮ। ਉਹਦਾ ਜਦੋਂ ਦਿਲ ਸਾਬਤ ਹੋ ਜਾਂਦਾ, ਉਹਦਾ ਇੱਕ ਮਨ ਚਿੱਤ ਇੱਕ ਹੋ ਜਾਂਦਾ ਹੈ ਤੇ ਉਹ ਆਪਣੇ ਆਸਣ ਤੇ ਹੁੰਦਾ ਹੈ। ਅਬਨਾਸੀ ਸੁਖ ਆਪਨਾਸਨ। ਉਦੋਂ ਉਹ ਅਬਨਾਸੀ ਵੀ ਉਹ ਆਪੇ ਹੁੰਦਾ ਤੇ ਆਪੇ ਆਪਣੇ ਅੰਦਰ ਉਹਨੇ ਜਿਹੜੀ ਜੋਤ ਉਹਦੀ ਆਪਣਾ ਧਿਆਨ ਕੀਤਾ ਹੁੰਦਾ, ਆਪਣੇ ਮਨ ਨੂੰ ਜਿੱਤਿਆ ਹੁੰਦਾ ਹੈ। ਤੇ ਜਨਮ ਮਰਨ ਕਹੋ ਕਹਾਂ ਬਨਾਸਨ। ਫਿਰ ਜਨਮ ਮਰਨ ਜਿਹੜਾ ਉਹਨੂੰ ਕਿਵੇਂ ਬਣਾ ਸਕਦਾ ਹੈਗਾ? ਜਦ ਤੱਕ ਜਨਮ ਮਰਨ ਨੂੰ ਜਿਹੜਾ ਹੁੰਦਾ ਨਹੀਂ ਹੈਗਾ। ਜਨਮ ਮਰਨ ਕਾ ਭਰਮ ਗਿਆ ਗੋਬਿੰਦ ਲਿਵ ਲਾਗੀ, ਜੀਵਤ ਸੁਨ ਸਮਾਨਿਆ ਗੁਰ ਸਾਖੀ ਜਾਗੀ। ਜਿਹੜਾ ਜਨਮ ਮਰਨ ਹੈਗਾ ਉਹ ਭਰਮ ਹੈਗਾ, ਭਰਮ ਕਰਕੇ ਹੈਗਾ, ਅਗਿਆਨਤਾ ਕਰਕੇ ਹੈਗਾ। ਪਰ ਜਦੋਂ ਗੁਰਬਾਣੀ ਦਾ ਉਪਦੇਸ਼ ਉਹ ਸਿੱਖਿਆ ਲੈ ਕੇ ਹੁਕਮ ਵਿੱਚ ਚੱਲਦਾ ਤਾਂ ਉਦੋਂ ਇਹ ਸਿੱਖਿਆ, ਜਦੋਂ ਇਹ ਅੰਦਰੋਂ ਗਿਆਨ ਪੈਦਾ ਹੁੰਦਾ ਤਾਂ ਫਿਰ ਇਹਨੂੰ ਪਤਾ ਲੱਗਦਾ ਕਿ ਜੇ ਕੁਛ ਮਰਦਾ ਸਿਰਫ ਅਗਿਆਨਤਾ ਮਰਦੀ ਹੈ, ਭਰਮ ਮਰਦਾ ਹੈ, ਹੋਰ ਇੱਥੇ ਕੁਛ ਨਹੀਂ ਮਰਦਾ ਹੈ। ਜਬ ਪੂਰਨ ਕਰਤਾ ਪ੍ਰਭ ਸੋਏ ਤਬ ਜਮ ਕੀ ਤਰਾਸ ਕਹੋ ਕਿਸ ਹੋਏ। ਕਹਿੰਦੇ ਜਦੋਂ ਜਿਹੜਾ ਪੂਰਨ ਕਰਤਾ ਪ੍ਰਭ ਜਿਹੜਾ ਆਪਣਾ ਮੂਲ ਹੈ ਉਹ ਪੂਰਨ ਕਰਤਾ ਹੁੰਦਾ, ਉਹਦੇ ਕੋਲ ਪੂਰਾ ਗਿਆਨ ਹੁੰਦਾ ਹੈ। ਤਬ ਜਮ ਕੀ ਤਰਾਸ ਕਹੋ ਕਿਸ ਹੋਏ। ਫਿਰ ਤੁਸੀਂ ਦੱਸੋ ਇਹ ਜਮ ਦਾ ਜਿਹੜਾ ਡਰ ਉਹਨੂੰ ਕਿਵੇਂ ਹੋ ਸਕਦਾ ਹੈ? ਜਿਹਨੂੰ ਪੂਰਾ ਗਿਆਨ ਹੈ ਉਹਦੇ ਅੱਗੇ ਜਮ ਤਾਂ ਸੇਵਕ ਹੈਗਾ ਤੇ ਤੂੰ ਉਹਨੂੰ ਤਾਂ ਡਰ ਹੀ ਨਹੀਂ ਹੋ ਸਕਦਾ ਹੈਗਾ। ਜਬ ਅਵਗਤ ਅਗੋਚਰ ਪ੍ਰਭ ਏਕਾ ਤਬ ਚਿੱਤਰ ਗੁਪਤ ਕਿਸ ਪੂਛਤ ਲੇਖਾ। ਜਿਹੜਾ ਤੁਸੀਂ ਕਹਿੰਦੇ ਚਿੱਤਰ ਗੁਪਤ ਲੇਖਾ ਲਿਖਦਾ ਹੈਗਾ ਤੇ ਉਹ ਉਦੋਂ ਕਿੱਥੇ ਹੁੰਦਾ ਹੈਗਾ? ਜਦੋਂ ਅਵਗਤ ਜਿਹੜਾ ਪ੍ਰਭ ਹੈਗਾ ਉਹ ਅਵਗਤ ਹੈਗਾ, ਆਪਣੀ ਜਿਹੜੀ ਮਨੁੱਖੀ ਬੁੱਧੀ ਦੀ ਪਕੜ ਤੋਂ ਪਰੇ ਹੈ, ਅਗੋਚਰ ਵੀ ਹੈਗਾ। ਤੇ ਫਿਰ ਉਦੋਂ ਜਿਹੜਾ ਚਿੱਤਰਗੁਪਤ ਉਹਦਾ ਕਿਵੇਂ ਲੇਖਾ ਲਿਖ ਸਕਦਾ? ਜਦੋਂ ਉਸ ਤੇ ਇਹ ਦੱਸਿਆ ਜਾ ਰਿਹਾ ਕਿ ਹੁਣ ਆਪਾਂ ਜਿਹੜਾ ਸਰੀਰ ਵਿੱਚ ਆ ਗਏ, ਇਸ ਮਾਤ ਲੋਕ ਵਿੱਚ ਸਰੀਰ ਵਿੱਚ ਹੈਗੇ ਆ, ਪਰ ਜਦੋਂ ਇਹ ਤੋਂ ਇਸ ਸਰੀਰ ਵਿੱਚ ਨਹੀਂ ਸੀ, ਉਹਦਾ ਜਿਹੜਾ ਆਹ ਸਰੂਪ ਸੀ, ਉਦੋਂ ਇਹਦੇ ਤੇ ਆ ਕੰਡੀਸ਼ਨਸ ਨਹੀਂ ਲਾਗੂ ਹੁੰਦੀਆਂ ਸੀ। ਤੁਸੀਂ ਉਹ ਫਿਰ ਪਾਪ ਨੂੰ ਕਿੱਦਾਂ ਹੋ ਗਿਆ? ਇੱਥੇ ਇਹ ਕੱਟਿਆ ਜਾ ਰਿਹਾ ਕਿ ਪਾਪ ਜਦੋਂ ਇਹ ਕੋਈ ਸਰੀਰ ਨਹੀਂ ਸੀ ਉਦੋਂ ਪਾਪ ਪੁੰਨ ਤਾਂ ਕਰ ਹੀ ਨਹੀਂ ਸਕਦਾ ਹੈਗਾ। ਜੇ ਪਾਪ ਪੁੰਨ ਨਹੀਂ ਕਰ ਸਕਦਾ ਹੈਗਾ ਤਾਂ ਫਿਰ ਇਹ ਕਰਮ ਫਿਲਾਸਫੀ ਜਿਹੜੀ ਹੈ ਸਾਰੀ ਗਲਤ ਹੈਗੀ ਹੈ। ਗੁਰਬਾਣੀ ਵਿੱਚ ਇਸ ਕਰਕੇ ਬਚਨਾ ਜਬ ਜਾਣੇ ਮੈਂ ਕਿਸ ਕਰਦਾ ਤਬ ਲਗ ਗਰਭ ਜੋਨ। ਜਦੋਂ ਇਹ ਸਮਝਦਾ ਕਿ ਮੈਂ ਕੁਛ ਕਰ ਸਕਦਾ ਤਾਂ ਹੀ ਇਹ ਮੁੜ ਮੁੜ ਕੇ ਸਰੀਰ ਧਾਰਨ ਕਰਦਾ ਹੈਗਾ ਹੋਵੇਂ ਕਰਕੇ। ਪਰ ਜੇ ਇਹਨੂੰ ਸਮਝ ਪਵੇ ਕਿ ਸਾਰਾ ਕੁਛ ਹੁਕਮ ਵਿੱਚ ਹੁੰਦਾ ਹੈ, ਹੁਕਮੀ ਬੰਦਾ ਬਣ ਜਾਵੇ ਤਾਂ ਫਿਰ ਇਹ ਸਾਰੇ ਖਤਮ ਹੋ ਜਾਂਦੇ ਹਨ। ਇਹਦਾ ਮਤਲਬ ਇਹ ਹੋਇਆ ਕਿ ਜਿਹੜਾ ਇਹ ਜੀਵ ਜਿਹੜਾ ਹੈਗਾ ਇੱਥੇ ਆਪਾਂ ਗਲਤ ਗਿਆਨ ਲੈਣ ਦੇ ਕਰਕੇ ਦੁਰਮਤ ਬਾਤ ਸਰਪਣੀ ਕਹਦਾ, ਦੁਰਮਤ ਦਾ ਗਿਆਨ ਲੈਣ ਕਰਕੇ ਝੂਠੀਆਂ ਸਾਖੀਆਂ ਸੁਣ ਕੇ ਹੋਰ ਝੂਠੇ ਗ੍ਰੰਥ ਪੜ੍ਹ ਕੇ ਆਪਾਂ ਆਪਣੇ ਆਪ ਨੂੰ ਬੰਨਿਆ ਹੋਇਆ ਹੈਗਾ। ਇਹ ਹਿੰਦੂ ਮਤ ਦਾ ਪ੍ਰਭਾਵ ਹੈਗਾ ਆਪਣੇ ਤੇ, ਜੋ ਉਹਨਾਂ ਦੇ ਚੱਲਦਾ ਹੈਗਾ ਉਹੀ ਆਪਾਂ ਮੰਨ ਰਹੇ ਹੈਗੇ। ਹੁਣ ਉਹਨਾਂ ਨੇ ਵੀ ਜਿਹੜਾ ਹੈਗਾ ਚਤਰ ਵਰਗ ਪਣੰਤ ਸੇ ਆਤਮਾ ਪ੍ਰਾਤਮਾ ਪਛੰਤ, ਉਹਨਾਂ ਨੇ ਕੀ ਕੀਤਾ ਹੈਗਾ?
ਜਿਹੜਾ ਸਰੂਪ ਦਿਖਦਾ ਨਹੀਂ ਹੈਗਾ, ਨਿਰੰਕਾਰ ਸਰੂਪ ਹੈਗਾ, ਉਹਨੂੰ ਇਹਨਾਂ ਨੇ ਛੱਡ ਦਿੱਤਾ ਹੈਗਾ ਤੇ ਜਿਹੜਾ ਸਰੀਰ ਵਿੱਚ ਹੈਗਾ ਉਹਨੂੰ ਇਹ ਸਾਰਾ ਕੁਝ ਮੰਨ ਲਿਆ ਸੀਗਾ। ਇਸੇ ਕਰਕੇ ਇਹਨਾਂ ਨੇ ਕ੍ਰਿਸ਼ਨ ਦੀ ਮੂਰਤੀ ਬਣਾਈ, ਰਾਮ ਦੀ ਮੂਰਤੀ ਬਣਾਈ, ਕਿਉਂਕਿ ਇਹਨਾਂ ਨੇ ਉਹ ਸਰੀਰ ਦੀ ਪੂਜਾ ਸ਼ੁਰੂ ਕੀਤੀ ਹੈਗੀ ਅਗਿਆਨਤਾ ਕਰਕੇ, ਤੇ ਉਹ ਲੋਕਾਂ ਨੂੰ ਇਹਦੇ ਵਿੱਚ ਹੀ ਫਸਾਇਆ। ਹੁਣ ਉਹ ਜਿਹੜਾ ਅਸਰ ਸੀ ਉਹ ਸਾਡੇ ਤੇ ਵੀ ਹੈ। ਆਪਾਂ ਵੀ ਗੁਰੂਆਂ ਦੀਆਂ ਤਸਵੀਰਾਂ ਬਣਾਈਆਂ ਹੈਗੀਆਂ, ਗੁਰੂਆਂ ਦੇ ਸਰੀਰ ਰੂਪ ਦੀ ਪੂਜਾ ਕਰਦੇ ਹਾਂ। ਜਿਹੜਾ ਉਹਨਾਂ ਨੇ ਗਿਆਨ ਦਿੱਤਾ ਹੈਗਾ ਉਹਦੀ ਆਪਾਂ ਗੱਲ ਨਹੀਂ ਕਰਦੇ ਹੈਗੇ। ਹੁਣ ਅੱਜ ਕੱਲ੍ਹ ਜਿੰਨਾ ਵੀ ਜੋ ਕੁਛ ਵੀ ਹੁੰਦਾ ਹੈ, ਆਪਾਂ ਸਾਰੇ ਤਿਉਹਾਰ ਮਨਾਉਂਦੇ ਹੈਗੇ ਆ, ਪਰ ਅਸਲ ਵਿੱਚ ਜਿਹੜੀ ਅਸਲੀ ਗੱਲ ਗੁਰੂਆਂ ਦੀ ਹੈਗੀ ਉਹ ਤਾਂ ਕਿਤੇ ਹੈ ਹੀ ਨਹੀਂ। ਭਗਤਾਂ ਦਾ ਉਪਦੇਸ਼ ਹੈਗਾ, ਸਤਿਗੁਰਾਂ ਦਾ ਜੋ ਵੀ ਉਪਦੇਸ਼ ਹੈਗਾ। ਗੁਰੂ ਗੋਬਿੰਦ ਸਿੰਘ ਜੀ ਨੇ ਕੀ ਕਿਹਾ ਆਪਾਂ ਨੂੰ, ਉਹਨਾਂ ਨੂੰ ਆਪਾਂ ਦਸਮ ਪਿਤਾ ਮੰਨਦੇ, ਉਹਨਾਂ ਦੀ ਬਾਣੀ ਬਾਰੇ ਤਾਂ ਆਪਾਂ ਨੂੰ ਪਤਾ ਨਹੀਂ ਹੈਗਾ। ਅਤੇ ਬਾਕੀ ਉਹ ਬਾਹਰਮੁਖੀ ਜੋ ਵੀ ਸਿਸਟਮ ਹੈ ਉਹਦੇ ਵਿੱਚ ਆਪਾਂ ਲੋਕਾਂ ਨੂੰ ਫਸਾ ਰਹੇ ਹੈਗੇ, ਅਤੇ ਉਹਦੇ ਲਈ ਬੜੀਆਂ ਆਪਾਂ ਯਤਨ ਕਰਦੇ ਹੈਗੇ, ਪਰ ਉਹਦੇ ਵਿੱਚੋਂ ਅਖੀਰ ਹਾਸਲ ਕੀ ਹੋਣਾ ਹੈਗਾ? ਅਖੀਰ ਵਿੱਚ ਕਿਸੇ ਵੀ ਜਿਹੜਾ ਇਹ ਜੀਵ ਆਤਮਾ ਹੈਗੀ ਉਹਦਾ ਕੋਈ ਵੀ ਫਾਇਦਾ ਨਹੀਂ ਹੋਣ ਵਾਲਾ, ਉਹਦੀ ਕੋਈ ਅਕਲ ਵਿੱਚ ਵਾਧਾ ਨਹੀਂ ਹੁੰਦਾ, ਸਗੋਂ ਕਿ ਆਪਾਂ ਉਹਨੂੰ ਹੋਰ ਉਹਦੇ ਮਨ ਦੇ ਵਿੱਚ ਭਰਮ ਪੈਦਾ ਕਰ ਰਹੇ ਹੈਗੇ। ਇਹ ਜਿਹੜੇ ਆਪਾਂ ਇੱਥੇ ਲੋਕਾਂ ਨੂੰ ਭਰਮ ਵਿੱਚ ਫਸਾਉਂਦੇ ਆ ਨਾ, ਇਹ ਜਿਹੜਾ ਜੰਮ ਜਿਹੜੇ ਇੱਥੇ ਜਿਹੜੇ ਇਹੀ ਲੋਕ ਹੈਗੇ ਜਿਹੜੇ ਸਹੀ ਪਾਸੇ ਜਾਣ ਦੀ ਬਜਾਏ ਉਹਨਾਂ ਨੂੰ ਹੋਰੇ ਪਾਸੇ ਫਸਾ ਰਹੇ ਹੈਗੇ। ਅਸੰਖ ਮੂਰਖ ਅੰਧ ਘੋਰ, ਸੰਖ ਚੋਰ ਹਰਾਮਖੋਰ। ਜਿਹੜਾ ਜੀਵ ਹੈ ਜਿਹਨੂੰ ਨਹੀਂ ਗਿਆਨ ਹੈਗਾ ਉਹ ਵਿਚਾਰਾ ਤਾਂ ਜਿੱਥੇ ਉਹਨੂੰ ਜਿੱਦਾਂ ਕਹਿੰਦਾ ਕੋਈ ਚੱਲੀ ਜਾਂਦਾ ਹੈਗਾ। ਧਾਰਮਿਕ ਸੰਸਥਾਵਾਂ ਆਪਣੇ ਆਪ ਨੂੰ ਸਮਝਦੀਆਂ ਹੈਗੀਆਂ, ਉਹਨਾਂ ਦੀ ਡਿਊਟੀ ਬਣਦੀ ਹੈ ਕਿ ਉਹ ਸੱਚ ਦਾ ਪ੍ਰਚਾਰ ਕਰਨ, ਨਾ ਕਿ ਝੂਠ ਦਾ ਪ੍ਰਚਾਰ ਕਰਨ। ਜਬ ਨਾਥ ਨਿਰੰਜਨ ਅਗੋਚਰ ਅਗਾਧੇ, ਤਬ ਕੌਣ ਛੁਟੇ ਕੌਣ ਬੰਧਨ ਬਾਧੇ। ਹੁਣ ਇੱਥੇ ਵੀ ਇਹ ਕਿਹਾ ਗਿਆ ਕਿ ਜਦੋਂ ਨਾਥ ਨਿਰੰਜਨ ਦਾ ਮਤਲਬ ਕਹਿੰਦੇ ਐਸਾ ਨਾਮ ਨਿਰੰਜਨ ਹੋਵੇ ਜੇ ਕੋ ਮਨ ਜਾਣੇ ਮਨ ਕੋਏ। ਜਿਹਨੂੰ ਆਤਮਾ ਦਾ ਗਿਆਨ ਹੋਵੇ ਉਹ ਨਾਥ ਨਿਰੰਜਨ ਹੈਗਾ, ਉਹ ਅਗੋਚਰ ਵੀ ਹੈ ਤੇ ਮਨੁੱਖੀ ਬੁੱਧੀ ਤੋਂ ਬਾਰੇ ਵੀ ਹੈਗਾ। ਤਬ ਕੌਣ ਛੁਟੇ ਕੌਣ ਬੰਧਨ ਬਾਧੇ। ਉਹਨੂੰ ਕੌਣ ਉਹਨੇ ਕਿਤੋਂ ਛੁੱਟਣਾ ਹੈਗਾ, ਉਹਨੂੰ ਕੌਣ ਬੰਨ੍ਹ ਸਕਦਾ ਹੈ ਜਿਹਦੇ ਕੋਲ ਸੱਚ ਦਾ ਗਿਆਨ ਹੈਗਾ। ਆਪਨ ਆਪ ਹੀ ਅਚਰਜਾ, ਆਪਨ ਆਪ ਹੀ ਅਚਰਜਾ, ਨਾਨਕ ਆਪਨ ਰੂਪ ਆਪ ਹੀ ਉਪਰਜਾ। ਨਾਨਕ ਜੀ ਕਹਿੰਦੇ ਹੈਗੇ ਕਿ ਇਹ ਜਦੋਂ ਇਸ ਚੀਜ਼ ਨੂੰ ਸਮਝਦੇ ਹੈਗੇ ਆ, ਇਸ ਤਰ੍ਹਾਂ ਫਿਰ ਅਚਰਜ ਹੁੰਦਾ ਕਿ ਕਿੱਦਾਂ ਇਹ ਕਿਵੇਂ ਹੋ ਗਿਆ ਸਾਰਾ ਕੁਛ। ਨਾਨਕ ਆਪਨ ਰੂਪ ਆਪ ਹੀ ਉਪਰਜਾ। ਨਾਨਕ ਜੀ ਕਹਿੰਦੇ ਹਨ ਕਿ ਜਿਹੜਾ ਇੱਕ ਹੈਗਾ ਇਹ ਉਹਨੇ ਆਪ ਹੀ ਸਾਰਾ ਕੁਛ ਕੀਤਾ ਹੈਗਾ, ਤੇ ਆਪ ਹੀ ਉਹ ਸੱਚ ਸਰੂਪ ਹੋ ਜਾਂਦਾ, ਆਪ ਹੀ ਉਹਦਾ ਧਿਆਨ ਜਿਹੜਾ ਡਾਇਵਰਟ ਹੋ ਕੇ ਮਾਇਆ ਵਿੱਚ ਫਸ ਜਾਂਦਾ ਹੈ, ਤੇ ਆਪ ਹੀ ਇਹਨੇ ਸਾਰਾ ਕੁਛ ਪੈਦਾ ਕੀਤਾ ਹੋਇਆ ਹੈਗਾ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਨ ਕੀਆ ਨਾਨਕ ਆਪੇ ਹੀ ਫਿਰ ਜਾਪ। ਉਹਦਾ ਆਪੇ ਹੀ ਕੀਤਾ ਹੋਇਆ ਸਾਰਾ ਕੁਛ ਹੈਗਾ। ਜਿਹੜਾ ਇੱਥੇ ਫਸਣਾ ਚਾਹੁੰਦਾ ਉਹ ਇੱਥੇ ਫਸਿਆ ਹੋਇਆ, ਜਿਹੜਾ ਸੱਚ ਸਰੂਪ ਰਹਿਣਾ ਚਾਹੁੰਦਾ ਉਹ ਸੱਚ ਸਰੂਪ ਹੈ। ਜੈ ਨਿਰਮਲ ਪੁਰਖ ਪਤ ਹੋਤਾ, ਤੈ ਬਿਨ ਮੈਲ ਕਹੋ ਕਿਆ ਧੋਤਾ। ਪੁਰਖ ਜਿਹੜਾ ਮੂਲ ਹੈਗਾ ਆਪਣਾ ਉਹ ਨਿਰਮਲ ਹੁੰਦਾ, ਹੁਕਮ ਦੇ ਨਾਲ ਜੁੜਿਆ ਹੁੰਦਾ ਹੈਗਾ, ਤੇ ਫਿਰ ਉਹਨੇ ਕਿਹੜੀ ਮੈਲ ਧੋਣੀ ਹੈਗੀ ਆ, ਤੇ ਉਹਨੂੰ ਕਿਹੜੀ ਮੈਲ ਹੁੰਦੀ ਹੈਗੀ ਆ। ਇਹਨੂੰ ਸੱਚ ਦਾ ਗਿਆਨ ਹੁੰਦਾ ਹੈ ਤੇ ਉਹ ਤਾਂ ਨਿਰਮਲ ਹੈਗਾ, ਤੇ ਫਿਰ ਉਹਨੇ ਕਿਹੜੀ ਮੈਲ ਧੋਣੀ ਹੈਗੀ ਆ, ਤੇ ਉਹਨੂੰ ਮੈਲ ਹੋ ਹੀ ਨਹੀਂ ਸਕਦੀ। ਜੈ ਨਿਰੰਜਨ ਨਿਰੰਕਾਰ ਨਿਰਵਾਨ, ਤੇ ਕੌਣ ਕੋ ਮਾਨ ਕੌਣ ਅਭਿਮਾਨ। ਜਦੋਂ ਇਹ ਨਿਰੰਜਨ ਹੈਗਾ ਆਪ ਹੀ ਜੀਵ, ਨਿਰੰਜਨ ਨਿਰੰਕਾਰ ਨਿਰਵਾਨ, ਮਨੁੱਖੀ ਬੁੱਧੀ ਦੀ ਸਮਝ ਤੋਂ ਪਰੇ ਹੈਗਾ। ਇਹ ਨਿਰੰਜਨ ਵੀ ਹੈਗਾ, ਨਿਰੰਕਾਰ ਵੀ ਹੈਗਾ, ਨਿਰਵਾਨ ਬੋਲਦਾ ਵੀ ਨਹੀਂ ਹੈਗਾ, ਹੁਕਮੀ ਬੰਦਾ ਹੈਗਾ। ਤੇ ਇਹਨੂੰ ਦੱਸੋ ਤਬ ਕੌਣ ਕੋ ਮਾਨ ਕੌਣ ਅਭਿਮਾਨ। ਫਿਰ ਉਦੋਂ ਦੱਸੋ ਮਾਣ ਕਿਹਨੂੰ ਹੋ ਸਕਦਾ ਹੈਗਾ, ਹੰਕਾਰ ਕਿਵੇਂ ਹੋ ਸਕਦਾ। ਨਾ ਉਹਨੂੰ ਮਾਣ ਹੁੰਦਾ ਨਾ ਉਹਨੂੰ ਅਭਿਮਾਨ ਹੁੰਦਾ। ਜਿਹੜਾ ਨਿਰੰਜਨ ਨਿਰੰਕਾਰ ਨਿਰਵਾਨ ਹੁੰਦਾ ਹੈਗਾ, ਜਿਹਨੂੰ ਸੱਚ ਦਾ ਗਿਆਨ ਹੁੰਦਾ ਹੈਗਾ, ਉਹਨੂੰ ਮਾਣ ਤੇ ਅਭਿਮਾਨ ਨਹੀਂ ਹੋ ਸਕਦਾ। ਜੈ ਸਰੂਪ ਕੇਵਲ ਜਗਦੀਸ਼, ਤੈ ਛਲ ਛਿਦਰ ਲਗਤ ਕੋ ਕਿਸ। ਜਦੋਂ ਇਹ ਸਰੂਪ ਜਿਹੜਾ ਤੁਸੀਂ ਉੱਤੇ ਬਿਆਨ ਕੀਤਾ ਗਿਆ ਹੈ ਨਿਰੰਜਨ ਨਿਰੰਕਾਰ ਨਿਰਵਾਨ, ਇਹ ਹਿੰਦੂ ਮਤ ਜਿਹੜਾ ਸਨਾਤਨ ਮਤ ਵਿੱਚ ਹੀ ਮੰਨਦੇ ਕਿ ਜਗਦੀਸ਼ ਦਾ ਸਰੂਪ ਹੈ, ਜਗਦੀਸ਼ ਦਾ ਸਰੂਪ ਹੈਗਾ। ਤੇ ਫਿਰ ਉਹਨੂੰ ਉਹਨੂੰ ਕੌਣ ਛਲ ਸਕਦਾ ਹੈ, ਉਹਦੇ ਵਿੱਚ ਛੇਕ ਕਿਵੇਂ ਹੋ ਸਕਦੇ, ਭਾਵ ਉਹਦੇ ਗਿਆਨ ਨੂੰ ਕੌਣ ਨਿੰਦ ਸਕਦਾ, ਜਾਂ ਉਹਦੇ ਗਿਆਨ 'ਤੇ ਤਰਕ ਕੌਣ ਕਰ ਸਕਦਾ ਹੈ। ਉਹਦੇ ਕੋਲ ਝੂਠ ਤਾਂ ਹੁੰਦਾ ਹੀ ਨਹੀਂ ਹੈ। ਲਗਤ ਕੋ ਕਿਸ। ਫਿਰ ਤੁਸੀਂ ਦੱਸੋ ਕਿ ਉਹਨੂੰ ਇਹ ਕੌਣ ਛੱਲ ਸਕਦਾ ਹੈ, ਅਤੇ ਕਿਵੇਂ ਉਹਦੇ 'ਤੇ ਕੋਈ ਤਰਕ ਕਰ ਸਕਦਾ ਹੈ ਜਦੋਂ ਉਹ ਜਗਦੀਸ਼ ਸਰੂਪ ਹੁੰਦਾ ਹੈ। ਜੈ ਜੋਤ ਸਰੂਪੀ ਜੋਤੀ ਸੰਗ ਸਮਾਵੈ, ਤੈ ਕਿਸੇ ਭੂਖ ਕਵਣ ਤੜਪਤਾਵੈ। ਜਦੋਂ ਇਹ ਜੋਤੀ ਸਰੂਪ ਹੁੰਦਾ ਹੈ, ਜੋਤ ਦੇ ਵਿੱਚ ਸਮਾਇਆ ਹੁੰਦਾ ਹੈਗਾ,
ਹੁਣ ਜਿਹੜਾ ਮੂਲ ਹੈਗਾ ਆਪਣਾ ਇਹ ਜੋਤ ਸਰੂਪ ਸ਼ਬਦ ਸਰੂਪ ਹੈਗਾ। ਹੁਣ ਇਹ ਗਾਹਾਂ ਅੱਗੇ ਹੁਕਮ ਵਿੱਚ ਸਮਾ ਗਿਆ ਹੈਗਾ। ਤੈ ਕਿਸੇ ਭੁੱਖ ਕਵਣ ਤਾਂ ਫਿਰ ਇਹ ਭੁੱਖ ਕਿਹਨੂੰ ਲੱਗਦੀ ਹੈ ਤੇ ਤ੍ਰਿਪਤ ਫਿਰ ਕਿਹਨੂੰ ਹੋਣਾ ਹੈਗਾ। ਕਰਨ ਕਰਾਵਣ ਕਰਨੈ ਹਾਰ, ਨਾਨਕ ਕਰਤੇ ਕਾ ਨਾਹੀ ਸਵਾਰ। ਨਾਨਕ ਜੀ ਕਹਿੰਦੇ ਹੈ ਕਿ ਜਿਹੜਾ ਕਰਨ ਕਰਾਵਣ ਜਾਂ ਕਰਨੇ ਹਾਰ ਉਹ ਆਪ ਹੀ ਹੈ ਹਾਰ ਜਿਹੜਾ ਹੈਗਾ। ਨਾਨਕ ਕਰਤੇ ਕਾ, ਉਹ ਕਰਤੇ ਦਾ ਜਿਹੜਾ ਸਵਾਰ ਨਹੀਂ ਕੀਤਾ ਜਾ ਸਕਦਾ, ਉਹਦਾ ਕਿਸੇ ਹੋਰ ਦੇ ਨਾਲ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਜੈਸਾ ਤੂੰ ਤੈਸਾ ਤੂੰ ਹੀ ਹੈ ਕਿਆ ਉਪਮਾ ਦੀਜੇ, ਜਿੱਦਾਂ ਦਾ ਉਹ ਹੈਗਾ ਉਹਦੇ ਵਰਗਾ ਕੋਈ ਹੋਰ ਹੈ ਨਹੀਂਗਾ। ਇਸ ਕਰਕੇ ਜਿਹੜੀ ਮਾਇਆ ਦੀਆਂ ਵਿੱਚ ਆਪਾਂ ਐਗਜ਼ਾਮਪਲਾਂ ਦੇ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਫਿਰ ਵੀ ਉਹਦੇ ਵਿੱਚ ਬੁੱਝਣ ਵਾਲੀ ਗੱਲ ਵਿੱਚ ਹੀ ਰਹਿ ਜਾਂਦੀ ਹੈ। ਜੀਵ ਜਿਹੜਾ ਇੱਥੇ ਫਸਿਆ ਹੋਇਆ ਹੈਗਾ, ਜਿਹਦਾ ਗਿਆਨ ਘੱਟ ਨਿਰਗੁਣ ਅਵਸਥਾ 'ਚ ਆ ਗਿਆ ਹੈਗਾ, ਉਹਨੂੰ ਇੱਥੇ ਉਪਦੇਸ਼ ਕੀਤਾ ਜਾ ਰਿਹਾ ਕਿ ਜਿਹੜਾ ਨਾ ਪਾਪ ਹੈਗਾ ਨਾ ਪੁੰਨ ਹੈਗਾ, ਨਾ ਸਵਰਗ ਆ ਨਾ ਨਰਕ ਹੈਗਾ, ਨਾ ਹਰਖ ਆ ਨਾ ਸੋਗ ਹੈਗਾ। ਤੇ ਜੇ ਤੂੰ ਮੰਨ ਰਿਹਾ ਹੈਗਾ ਇਹ ਤੇ ਸਾਰੀ ਅਗਿਆਨਤਾ ਹੈ, ਕਿਉਂਕਿ ਤੂੰ ਦੁਰਮਤ ਦਾ ਵਾਧਾ ਹੈਗਾ ਤੇ ਤੈਨੂੰ ਸਰਪਣੀ ਜਿਹੜੀ ਮਾਇਆ ਨੇ ਖਾਦਾ ਹੋਇਆ ਹੈਗਾ। ਇਸ ਕਰਕੇ ਜੇ ਤੋਂ ਬਾਹਰ ਨਿਕਲਣਾ ਹੈਗਾ ਤੇ ਮਨਮੁਖ ਖੋਇਆ ਗੁਰਮੁਖੀ ਲਾਦਾ। ਜਿਹੜਾ ਮਨਮੁਖ ਇਹਦੇ ਵਿੱਚ ਫਸਿਆ ਹੋਇਆ, ਜਿਹੜਾ ਗੁਰਮੁਖ ਹੈਗਾ ਉਹ ਸੱਚ ਨੂੰ ਲੱਭ ਲੈਂਦੇ, ਆਪਣੇ ਆਪ ਨੂੰ ਪਛਾਣ ਲੈਂਦੇ ਹਨ ਤੇ ਹੁਕਮ ਦੀ ਛਤਰ ਛਾਇਆ ਹੇਠ ਜਾਣ ਕਰਕੇ, ਹੁਕਮੀ ਬੰਦੇ ਬਣਨ ਕਰਕੇ, ਹੁਕਮੇ ਆਵੇ ਹੁਕਮੇ ਜਾਏ ਹੁਕਮੇ ਰਹਿ ਸਮਾਈ, ਤੇ ਹੁਕਮ ਵਿੱਚ ਆਉਂਦੇ ਆ, ਹੁਕਮ ਵਿੱਚ ਚੇਤੇ ਰਹਿੰਦੇ ਆ, ਫਿਰ ਅਖੀਰ ਵਿੱਚ ਹੁਕਮ ਵਿੱਚ ਸਮਾ ਜਾਂਦੇ, ਸੱਚ ਦਾ ਗਿਆਨ ਲੈ ਕੇ ਅਬਨਾਸੀ ਹੋ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।